खसम ते आई मेहर करे ता खसम ते आई मेहर करे ता खसम ते आई संता संगत नरक न पाई संता संगत नरक न पाई हो संता संगत नरक न पाई मेहर करे खसम ते आई मेहर करे ता खसम ते आई दोबारा फिर बोल मेहर करे ता खसम ते आई संता संगत नरक न पाई संता संगत नरक न पाई मेहर करे ता खसम ते आई खसम की चीज है जो भाई सबसे ऊंची ताकत है। पहला वो अपनी मस्ती बिचा पे मस्त ना उस वक्त कोई खंड ब्रह्मांड से न त्रिलोकी से न त्रिलोकी नाथ से न ब्रह्मा से न विष्णु से न शिव से न कुबेर से न कुतेब से कुछ भी नहीं से उन्होंने सब समझे ने अरब नरब तंदूकारा पहला तंदूकार है से फिर वो कोई मौज हुई कि मैं ऐसी रचना करा एक खलोर हुई एक आवाज हुई हुक्म होया कुछ कह लो मुसलमान कहते हैं अल्लाह ने क्या फीकुन हो जा सारी दुनिया बन गई यही सने के शुरू च वर्ड कलाम से कलाम खुदा नाज से कलाम ही खुदा से कलाम ने सब कुछ बनाया अस भी कहने हुक्म हो नाकार हुक्म ना क्या जाए हुक्म हो जिया हुक्म लबड़े आई हुक्म का जर हों जब बोले शब्द शब्द धरती शब्द आकाश शब्द शब्द प्रकाश शब्द लहर कहने नाम नाम के धारे सगले जन नाम के धारे खंड ब्रह्मांड पहले आवाज तो दो तक पैदा हुई काल अकाल खसम का कीना ए परपंच वधावे काल अकाल खसम का कीना ए परपंच वधावे अकाल वो ताकत है जिन्हों से अकाल पुरख कहने सतपुरख कहने जिड़े हमेशा कायम है जिस कद कोई तब्दीली नहीं आई जरा मालिक का खसम का अपना महकमा है इनके अपना सुने आज सच जुगा सच है भी सच नानक उसी भी सच उस कोई तब्दीली नहीं दूसरा काल काल न रचने का हुक्म दिता खंड पाताल दीप सब लोहा सब काले वसा प्रक्रिया मालिक ने आप ही किया है निचल एक सदा विनाशी सो निचल जो तुसे त्यादा मालिक का हुक्म नहीं चलाना उन्हें भगती की वर लिया उन्हें चलाना उन्हें चलाने वास्ते की किया है जीवन लैके कैद किया वे तीन शरीर च पहला कारण शरीर है वह असं कर्म मंडल च कम कर सकते हैं वो उत्ते सूक्ष्म शरीर है सूक्ष्म मंडल च कम कर सकते हैं जिथे देवी देवते जिन भूत वगैरह ने उन्हें दो शरीर ने तीसरा ए इस दुनिया च कम करन होर की कीता उन्हें विषय लाते होर पाप हुंदा जाल पाता
पापुन बीज की पोट, पापुन बीज की पोट, ये बीज जिन दुनिया चलती है पाप है पुण्य है, पाप उनके सत्य ठहर अपने मंड, इन दोनों की मिटते खंड खंड। विरले जन को होता है पाप उनकी सूझ, सूत्र भाव जाल से बहुत सारी दुनिया चुलझी पड़ी है। पाप ने तो सारे ने बुरा किया, किन्हें पुण्य भी किया है, सोच लो भाई। भीष्मा ने कहा अच्छे कर्म बुरे कर्म दोनों हथकड़िए ने, एक लोही समझ लो एक सोने समझ लो, किन्हें फर्स्ट क्लास जेल मिल गई, किन सेकंड क्लास मिल गई, किन थर्ड क्लास मिल गई, रहा तो जेल ही जेल ही। बुरे कर्म किए नरक च गया, गंदी जुने च गया, चंगे कर्म किए चंगी जुने च गया या सुरगंज गया, सुगंध सुख भोगे फिर चौरासी तैयार हैं। उत्थे भी दर्जे ने, उत्थे भी सड़ पिछे दूजे नाल विषय ने, उम्र लंबियां ने। इंद्रपुरी में सिर पर मन ब्रह्मपुरी नीचे नहीं रहना, शिवपुरी का होगा काला त्रैगुण मैं बता ला। जो फिर काल पर्यंत न जीवे कोई तो फिर विनाश ब्रह्म के संग ही, जो फिर देन के माही जाकर उतरे तो भी छूटे कर मुक्त करना है मुक्ति नहीं। सोच लो और उन्होंने किया मन लाता, यदा एजेंट है काल का, यद कम की है जीव न भरमा भटकाना, कोई काम नहीं, ये कोई ड्यूटी है ताकि कोई जीव निकल ना जाए। सब कहते मन मैंगल सक दीवाना, बनखंड माया मोह हैराना, इत जाहे काल के चापे, गुरमुख खोज लै कर आपे। कि मन एक मस्त तीसरा है जो मोह माया के विषय विकारा ने जंगलों पड़ते फिरता है, कद स्त्री का प्यार कद बच्चे मुहब्बत कद नाच कद रंग कभी तमाशे ले फिर है, कभी कमां बखेड़े कभी देशों के बखेड़े चल जाए फिर यह कम यही है और कोई कम नहीं, ये कोई ड्यूटी है ताकि कोई जीव निकल जाए। और फिर उन्हें की किया सौन वास्ते, जिमें इतने अंग्रेज आए बड़े बड़े शाहूकार लड़कियां राजे महाराज लड़के उधर लै गए, आओ भी थोड़ा सैर कराइए, उन्होंने लेके एजेंट छेड़ता जाओ भी सैर करा लिया। शराबखाने कबाबखाने नियमा फसाता, करजाई कर ले राज खो ले, इसने काल ने किया है। मां के प्यार की लज्जत देख, और प्यार की लज्जत देख, फलानी दी लज्जत देख, फस गया बेचारा हूं निकल राह नहीं मिलता, कर्म में ज्यादा फस गया। एक भी सब कहने ने ऐ जीरा तू अमर लोग को अपने बस काल हो, ऐ जीव तू अमर लोग के रहने वाला है, काल दे बच आया है, मने स्वरूपी निरंजना तू मेरा आखे भरमाई हो, ये मन काल का एजेंट है तेन भरमा है किमें, एक तो विषय लाते इंद्रिया लाते पापों का जाल पाता, होर योग जाप नेम वर्त पूजा बहु परपंच फसा रहो, जैसे बदिक होटा टिके दे उस वास्ते चारा हो। अड़ी करीक था के मन हाँ जी सोचो योग जाप नेम वर्त पूजा बहु परपंच फसा रहो, जैसे बदिक ओटा टिके दे उस वास्ते चारा हो, जैसे कि शिकारी चाल तान के थले ताने पा दिंदा जरा उनका पेट भरन टफा जाता, ये सारे फसाउण वाले ने, कोई छुटकारे वाला नहीं। चंगे कर्म है माड़े कर्म है सब सब फसाउण वाले ने। 88,000 साल तप पौन हारी दरख्त एकदम जीव मारनी पानी पी लेना, उन्होंने मन ने मारता। विश्वामित्र ने 60,000 साल तप किया मन ने मारता। प्राची जी पूर्ण योगी होके आए, योग करना बड़ा कठिन है, एक ऐसी की जगह है अगर उसे प्राण फस जाए तो छेती काबू नहीं होता काम, कई पागल हो जाने। पूर्ण योगी सोचो मन ने मछोदरी से मारे गया, मन ने मार दिया, सोच लो भाई धोखे होए ना होए, हूँ निकल राह नहीं मिलता, कदे वो कह दिता आ कर ला, कद कहना आ कर ला, कदे वो अपने फकीर भेजना होर, बस इस तरह जा छे ऐसा उलझ गया है कि होश ही नहीं रही। दब सक जीव चीज लपड़ गया उलझा, नौमन सूद, नौमन सूद की तरह उलझा पे है,
ਕੋਈ ਕੁਬਰੇ ਸਾਵਧਾਨ ਗੁਰ ਵਾਹਿ ਕਵਦੂਤ ਅਸੀਂ ਰੋਜ਼ ਪੜ੍ਹਦੇ ਹਾਂ। ਕਿਰਤ ਕਰਮ ਕੇ ਵਿਛੜੇ ਹਰ ਪ੍ਰਭ ਮੇਲੋ ਰਾਮ, ਚਾਰ ਕੂੰਟ ਦਹਿਦ ਭਰ ਮੈਂ ਥੱਕਾ ਹੈ ਪ੍ਰਭ ਕਿਸਾਨ, ਕੰਨ ਜਲ ਫਸਿਆ, ਸਭ ਨੂੰ ਕੱਢੇ ਤਾਂ ਕੱਢੇ। ਇਹ ਜਿਹੜਾ ਛਡਾਉਣ ਦਾ ਕੰਮ ਹੈ ਉਹ ਅਕਾਲ ਪੁਰਖ ਸਤਪੁਰਖ ਦੇ ਹੱਥ, ਇਹ ਸਾਰੇ ਫਸਾਉਣ ਵਾਲੇ ਨੇ। ਕਦੇ ਕਹਿੰਦੇ ਆਹ ਕਰ ਲਾ, ਕਦੇ ਕਹਿੰਦੇ ਆਹ ਕਰ ਲਾ, ਹੁਣ ਇਹਨੇ ਜੇ ਕਦੇ ਕਹਿੰਦੇ ਆਹ ਕਰ ਲਾ ਤਾਂ ਸੁੱਖ ਹੋ ਜੂ, ਆਹ ਕਰ ਲਾ ਸੁੱਖ ਹੋ ਜੂ, ਸੁੱਖ ਮਿਲੇ ਹੀ ਨਹੀਂ, ਐਸਾ ਫਸਿਆ। ਸੋਚੋ ਜੇ ਸੁਰਗਾਂ 'ਚ ਤਾਂ ਹੀ ਹਾਲ ਹੈ, ਜੇ ਨਰਕਾਂ 'ਚ ਤਾਂ ਹੀ ਹਾਲ ਹੈ, ਇੱਥੇ ਤਾਂ ਹੀ ਹਾਲ ਹੈ, ਨਿਕਲਣ ਰਾਹ ਮਿਲਦਾ ਨਹੀਂ। ਇਹ ਗੁਰੂ ਨਾਨਕ ਸਾਹਿਬ ਜੀ ਬਿਕ ਬਿਹਥਾ ਲਾ ਦਿਆ ਦੀਆ ਸਮੁੰਦ ਮੰਝਾਰ, ਕੰਧੀ ਦਿਸ ਨਾ ਆਵੇ ਨਾ ਉਰ ਵਾਰ ਨਾ ਪਾਰ, ਵੰਜੀ ਹੱਥ ਨਾ ਖੇਵਟੂ ਜਗ ਫਾਥਾ ਮਹਾਂ ਜਲ ਸਾਗਰ ਅਸਰਾਰ, ਬਾਬਾ ਜਗ ਫਾਥਾ ਮਹਾਂ ਜਾਲ, ਗੁਰ ਪ੍ਰਸ਼ਾਦੀ ਉਪਰੇ ਸੱਚਾ ਨਾ ਸਮਾਰ। ਸੰਸਾਰ ਸਮੁੰਦਰ ਚ ਰੁੜਿਆ ਜਾ ਰਿਹਾ ਹੈ, ਬਾਹਰ ਸਮੁੰਦਰ ਨੇ ਉਹਨਾਂ 'ਚ ਮਲਾਹ ਹੁੰਦੇ ਨੇ, ਜਹਾਜ਼ਾਂ ਦੇ ਨਾਲ ਪਾਰ ਕਰ ਦਿੰਦੇ ਨੇ, ਕਿਸ਼ਤੀਆਂ ਹੁੰਦੀਆਂ ਦਰਿਆ 'ਚ ਉਹਨਾਂ ਨਾਲ ਮਲਾਹ ਹੁੰਦੇ ਨੇ, ਉਹਨਾਂ ਹੱਥ ਪਾਸ ਹੁੰਦਾ ਉਹ ਪਾਰ ਕਰਨੇ। ਇੱਥੇ ਸੁੰਨੀ ਰੁੜੀ ਜਾਂਦੀ ਹੈ, ਕਦੇ ਤੈਨੂੰ ਕਦੇ ਤੈਨੂੰ ਕਦੇ ਸੁਰਗਾਂ 'ਚ ਕਦੇ ਨਰਕਾਂ 'ਚ। ਸੋਚ ਲਓ ਉੱਤਰ 'ਚ ਹਵਾਈ ਪੂਰਬ ਚਲੇ, ਪੂਰਬ 'ਚ ਆਈ ਉੱਤਰ ਨੂੰ ਚਲੇ ਗਏ ਦੱਖਣ 'ਚ ਆਈ। ਸੋਚ ਲਓ ਇਸੇ ਧੱਕੇ ਖਾਂਦਾ ਪਿਆ ਹੈ, ਕਦੇ ਸੁਰਗਾਂ 'ਚ ਕਦੇ ਨਰਕਾਂ 'ਚ। ਬਸ 84 ਚੱਕਰ ਸਿੰਘ 84 ਲੱਖ ਜੀ ਅਜੂਨ ਬਣਾ ਤੇ, ਹੋਰ ਚਾਰ ਖਾਨਾ ਬਣਾ ਕੇ ਚੱਲਣ ਨੂੰ। ਅੰਡੇ ਜੇਰੇ ਸਿਹਤ ਜੁਤਪਜ ਅੰਡੇ ਨਾਲ ਪੈਦਾ ਹੁੰਦੇ ਨੇ, ਪਸੀਨੇ ਨਾਲ ਜਾਂ ਮੌਸਮ ਤਬਦੀਲੀ ਨਾਲ। ਪਾਣੀ ਦੇ ਜੀਵ ਨੇ ਜੇਰ ਨਾਲ ਪੈਦਾ ਹੁੰਦੇ ਨੇ, ਇਸੇ ਧੱਕੇ ਖਾਂਦਾ ਪਿਆ, ਨਿਕਲਣ ਰਾਹ ਨਹੀਂ। ਮਿਹਰ ਕਰੇ ਤਾਂ ਖਸਮ ਧਿਆਈ, ਉਹ ਅਸਲੀ ਭਗਤੀ ਹੈ, ਉਹ ਜੀ ਤੇ ਮਿਹਰ ਕਰੇ। ਸੰਤਾਂ ਸੰਗਤ, ਸੰਤ ਕਿਹਨੂੰ ਕਹਿੰਦੇ ਨੇ? ਰੰਗੇ ਕੱਪੜੇ ਨਾਲ ਨੇ, ਚੋਲਿਆਂ ਨਾਲ ਸੰਤ ਨੇ, ਘਰ ਵਾਲ ਛੱਡਣ ਨਾਲ ਸੰਤ ਨੇ। ਸੰਤ ਉਹ ਹੈ ਜਿਨਕੇ ਹੀਰੇ ਵਸੇ ਮੇਰਾ ਸਤਿਗੁਰ, ਸੋਈ ਸੰਤ ਪਰਿਪਾ। ਸਤਿਗੁਰ ਕਿਹੜੀ ਚੀਜ਼ ਨੂੰ ਕਹਿੰਦੇ ਨੇ? ਗੁਰੂ ਦਾ ਲਫ਼ਜ਼ ਜੀ ਧਰਤੀ ਦਾ ਇੰਜ ਦਾ ਮਤਲਬ ਸ਼ਬਦ, ਸਤਿਗੁਰ ਦਾ ਮਤਲਬ ਸਤ ਸ਼ਬਦ, ਜਿਹਨੇ 'ਚ ਸਤ ਸ਼ਬਦ ਨੂੰ ਪ੍ਰਗਟ ਕੀਤਾ ਉਹਦਾ ਨਾਮ ਹੈ। ਇੱਕੋ ਗੁਰੂ ਹੈ, ਇੱਕੋ ਗੁਰੂ ਹੈ ਜਿਹੜਾ ਸਭ ਦੇ ਅੰਦਰ ਹੈ। ਏਕ ਇੱਕ ਸੇਵ ਸਭੀ ਕੋ ਗੁਰਦੇਵ, ਏਕ ਹੀ ਸਰੂਪ ਸਭੀ ਏਕ ਜੋ ਜਾਣਵੋ। ਉਹਦਾ ਰੂਪ ਕੀ ਹੈ? ਸ਼ਬਦ। ਇਹ ਗੁਰੂ ਨਾਨਕ ਸਾਹਿਬ ਨੇ ਕਿਹਾ ਤੇਰਾ ਕੌਣ ਗੁਰੂ ਜਿਸ ਕਾ ਤੂੰ ਚੇਲਾ, ਸ਼ਬਦ ਗੁਰੂ ਸੁਰਦਨ ਚੇਲਾ। ਸ਼ਬਦ ਗੁਰੂ ਕੋ ਕੀਜੇ ਬਹੁਤ ਗੁਰੂ ਲਵਾ, ਆਪਣੇ ਆਪਣੇ ਸਵਾਦ ਮੈਂ ਠੌਰ ਠੌਰ ਬਟ ਮਾਰ। ਸ਼ਬਦ ਗੁਰੂ ਗੁਰੂ ਜਾਣਿਆ ਗੁਰੂ ਨੂੰ ਖੋਏ ਸੁਰਦਨ ਚੇਲਾ, ਭਾਈ ਗੁਰਦਾਸ ਨੇ ਕਿਹਾ। ਸੋਚ ਲਓ ਪਟ ਸਕਦੇ ਧੁਨਾ ਨੇ ਜੁਗਾਨ ਕੀ ਸੋ ਮੇਰਾ ਗੁਰਦੇਵ, ਜਿਹੜੀ ਮਾਲਕ ਦਰਗਾਹ 'ਚ ਧੁਨਾ ਰਹੀ ਹੈ ਉਹ ਮੇਰਾ ਗੁਰਦੇਵ ਹੈ। ਇਹ 'ਚ ਹੀ ਫਰਕ ਹੈ, ਕਿਵੇਂ ਉਹਦਾ ਰੂਪ ਸ਼ਬਦ। ਹੁਣ ਪ੍ਰਾਈਮ ਮਿਨਿਸਟਰ ਬੋਲੇ, ਇੱਕ ਮਿੰਟ 'ਚ ਆਵਾਜ਼ ਸਾਰੇ ਫੈਲ ਜੂ, ਜਿੰਨਾ ਅਫਸਰਾਂ ਤੁਲਕ ਹੈ ਉਹ ਕੰਮ ਕਰਨ ਲੱਗ ਜਾਣਗੇ। ਕਿਹਨੇ ਕੰਮ ਕਰਵਾਇਆ? ਉਹਦੇ ਹੁਕਮ ਨੇ, ਸ਼ਬਦ ਨੇ, ਆਵਾਜ਼ ਨੇ, ਉਹਨੇ ਤਾਂ ਉਹਨੂੰ ਦੇਖਿਆ ਵੀ ਨਹੀਂ ਹੋਣਾ। ਉਹਦਾ ਰੂਪ ਕੀ ਹੋਇਆ? ਹੁਕਮ, ਸ਼ਬਦ। ਇੱਥੇ ਮਾਲਕ ਦਾ ਹੁਕਮ ਵੀ ਇਸੇ ਤਰ੍ਹਾਂ ਹੀ ਹੈ, ਥੱਲੇ ਵੀ ਹੈ ਅੱਗੇ। ਸੂਬੇ 'ਚ ਸੀਐਮ ਦਾ ਹੁਕਮ ਚੱਲਦਾ, ਉਹ ਵੀ ਹੁਕਮ ਹੈ, ਉਹ ਵੀ ਆਵਾਜ਼ ਹੈ। ਜ਼ਿਲ੍ਹੇ 'ਚ ਡੀਸੀ ਦਾ ਚੱਲਦਾ, ਉਹ ਵੀ ਧੋਖੇ ਨੇ। ਜਿਹੜਾ ਸੱਤ ਲੋਕ 'ਚੋਂ ਆ ਰਿਹਾ ਉਹ ਸੱਚਾ ਸਤਿਗੁਰ ਹੈ, ਉਹ ਦਰਮਦਾਰੀ। ਜਿਹਨੂੰ ਕਬੀਰ ਸਾਹਿਬ ਨੇ ਕਿਹਾ ਆਪੇ ਦਰਮਦਾਰੀ ਮੇਰਾ ਸਤਿਗੁਰ, ਆਪੇ ਖੇਲ ਖਿਲਾਰੀ ਹੋ, ਗਗਨ ਮੰਡਲ ਕਾ ਤੰਬੂਤਨ ਆਇਆ, ਧਰਨ ਗਲੀਚਾ ਡਾਰੀ ਹੋ, ਚਾਂਦ ਸੂਰਜ ਦਾ ਮਸਾਲ ਬਣਾ ਦੀ, ਤਾਰੋਂ ਕੀ ਫਲਵਾੜੀ ਹੋ, ਪੇੜ ਪੇੜ ਮੇ ਪਾਣੀ ਲਗਾਵੇ ਆਪ ਬਣੇ ਖੁਦ ਮਾਲੀ ਹੋ, ਜ਼ਰੇ ਜ਼ਰੇ 'ਚ ਹੈ, ਬਾਹਰਲੇ ਗੁਰੂ ਤਾਂ ਨਹੀਂ ਬਣਾ ਸਕਦੇ। ਸੋਚ ਲਓ ਉਹ ਜ਼ਰੇ ਜ਼ਰੇ 'ਚ ਹੈ। ਦੇਖੋ ਆਹ ਕੱਪੜਾ ਬਣਾਇਆ ਕਿਸੇ ਨੇ, ਕਿਵੇਂ ਬਣਿਆ? ਕਿਸੇ ਨੇ ਕਪਾਹ ਬੀਜੀ, ਕਿਸੇ ਨੇ ਚੁਗੀ, ਕਿਸੇ ਨੇ ਬੇਲੀ, ਕਿਸੇ ਸੂਤ ਬਣਾਇਆ, ਕਿਸੇ ਨੇ ਰੰਗ ਬਣਾਇਆ, ਕਿਹਨੇ ਬੁਣਿਆ, ਕਿੰਨੇ ਹੱਥਾਂ 'ਚ ਨਿਕਲਿਆ? ਆ ਕਿਸੇ ਨੇ ਉੱਪਰ ਬੇਲ ਬੂਟੇ ਬਣਾਏ, ਕਿੰਨੇ ਹੱਥ ਲੱਗੇ, ਕਿੰਨੇ 'ਤੇ ਕਰਨੇ? ਆ ਬੈਠਾ ਕਰ, ਇਹ ਸ਼ਬਦ ਗੁਰੂ, ਇਹ ਸ਼ਬਦ ਗੁਰੂ। ਆਪੇ ਲਾਲ ਅੰਦਰੋਂ ਲਿਆ, ਹਰ ਅੰਦਰੋਂ ਲਿਆ, ਆਪੇ ਕਟਿੰਗ ਕਰਦਾ, ਇਹ ਹੈ।
ਇਹ ਸਭ ਦੇ ਅੰਦਰ ਜਿਵੇਂ ਇਹਦੇ ਅੰਦਰ ਆ, ਸਾਡੇ ਅੰਦਰ ਵੀ ਇਹ ਹੈ, ਇਹ ਕੀ ਕਿਸੇ ਸਭੀ ਕੋ ਗੁਰਦੇਵ ਇਹ ਕਿਸ ਰੂਪ ਸਭ ਇੱਕ ਜੋ ਜਾਣ ਜੋ ਕਿ ਦਿੰਦਾ, ਉਹ ਸ਼ਬਦ ਨੂੰ ਪ੍ਰਗਟ ਕਰਨਾ ਇਸ ਲਈ ਭਗਤੀ ਹੈ। ਉਹ ਲਿਖਣ ਪੜ੍ਹਨ ਦੀ ਚੀਜ਼ ਨਹੀਂ, ਚਿਹਨ ਮਰਨ ਛਾਇਆ ਮਾਇਆ ਨਾਨਕ ਸ਼ਬਦ ਪਛਾਣੇ। ਸ਼ਬਦ ਸ਼ਬਦ ਸਭ ਕੋ ਕਹੇ ਬਹਿਤ ਸ਼ਬਦ ਬਦੇ ਜੀਬਾ ਪਰ ਆਵੇ ਨਹੀਂ ਨਿਰਭਰ ਕਰ ਲੇ। ਜਿਸਾ ਨੇ ਕਿਹਾ ਦੀ ਗ੍ਰਾਸ ਵਿਦਰ ਦੀ ਫਲਾਵਰ ਫੇਡਤ ਬਟ ਦੀ ਵਰਡ ਆਫ ਅਰ ਗਾਡ ਸ਼ਾਲ ਸਟੈਂਡ ਫੋਰਐਵਰ। ਕਾਸੁਕ ਯੂ ਫੁੱਲ ਮਰ ਜਾਜੂ, ਲੇਕਿਨ ਖੁਦਾ ਦਾ ਕਲਾਮ ਉਸਤੇ ਰਹਿੰਦਾ। ਇਹ ਲਫ਼ਜ਼ ਬਦਲਦੇ ਰਹੇ ਨੇ, ਜਿਹੜੀ ਅੰਗਰੇਜ਼ੀ ਈਸਾ ਦੇ ਵਕਸੇ ਹੁਣ ਨੇ, ਜਿਹੜੀ ਪੰਜਾਬੀ ਗੁਰੂ ਨਾਨਕ ਸਾਹਿਬ ਦੇ ਵਕਸੇ ਹੁਣ ਨੇ, ਇਹ ਬਦਲਦੇ ਰਹੇ ਨੇ, ਬਦਲਦੇ ਰਹਿਣਗੇ। ਇਹ ਸਾਡੇ ਸਮਝਾਉਣ ਵਾਸਤੇ ਨੇ, ਇਸ ਦੁਨੀਆਂ 'ਚ ਕੰਮ ਕਰਨ ਵਾਸਤੇ ਨੇ। ਇੱਧਰੋਂ ਅੱਗੇ ਅਨਹਦ ਸ਼ਬਦ ਹੈ ਕਾਲ ਦੇ ਦਾਇਰੇ 'ਚ, ਉੱਪਰ ਸੱਚਾ ਸ਼ਬਦ ਹੈ, ਸੱਚੀ ਬਾਣੀ ਹੈ। ਪਾਰ ਬ੍ਰਹਮ ਜਾ ਕੇ ਪੜ੍ਹਦੇ ਹਾਂ, ਬ੍ਰਹਮ ਹੈ, ਪਾਰ ਬ੍ਰਹਮ ਹੈ, ਈਸ਼ਵਰ ਹੈ, ਪਰਮੇਸ਼ਵਰ ਹੈ, ਅੱਲਾ ਹੈ, ਲਹੂ ਹੈ, ਲਹੂ ਅਕਬਰ ਹੈ। ਬੋਲੋ ਕਿਸੇ ਨੂੰ ਪਛਾਣ, ਖਿਆਲ ਕੀਤਾ? ਅਸਲੀ ਬਾਣੀ ਪਾਰ ਬ੍ਰਹਮ ਜਾ ਕੇ ਮਿਲਦੀ ਹੈ। ਸੋਚ ਲਓ, ਅਨੰਦ ਸੁਣੋ, ਬਟ ਭਾਗੀਓ ਸਗਲ ਮਨੋਰਥ ਪੂਰੇ ਕਦ ਹੋਏ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਸੂਰੇ, ਬ੍ਰਹਮ ਦੇਸ ਕੇ ਪਾਰ ਦੁੱਖ ਰੋਗ ਸੰਤਾਪ ਉਤਰੇ। ਸੁਣੀ ਸੱਚੀ ਬਾਣੀ, ਉੱਥੇ ਸੱਚੀ ਬਾਣੀ ਆ ਰਹੀ ਹੈ, ਉਹਦੇ ਥੱਲੇ ਅਨਹਦ ਬਾਣੀ ਹੈ। ਜੇ ਦੁੱਖ ਦੂਰ ਨਹੀਂ ਹੋਇਆ, ਸਮਝ ਬਾਣੀ ਨਾ ਤੁਲ ਕੇ ਨਹੀਂ ਪਿਆ, ਨਾ ਸ਼ਬਦ ਬੂਝੇ, ਨਾ ਜਾਣੇ ਬਾਣੀ ਮਨੂ ਹੁੰਦੇ ਦੁੱਖ ਵਿਆਣੀ। ਸੋਚ ਲਓ ਮਿਲਦੀ ਕਿਵੇਂ ਹੈ? ਸੰਤ ਸਾਜਨ ਪੈ ਸਰਸੇ ਪੂਰੇ ਗੁਰ ਤੇ ਜਾਣੀ। ਸਰਸੇ ਦਾ ਮਤਲਬ ਸਰਸੇ ਸ਼ਹਿਰ ਇਲਾਕਾ ਨਹੀਂ। ਜੇ ਸੰਤਾਂ ਦੀ ਸੇਵਾ ਕਰਕੇ ਤਨ ਮਨ ਦੇ ਬੰਧਨ ਤੋੜੇ, ਉਹਨਾਂ ਨੂੰ ਖੁਸ਼ ਕੀਤਾ, ਸਰਸੇ ਮਤਲਬ ਖੁਸ਼ ਕੀਤਾ, ਕਿੰਨੀ ਮਿਹਨਤ ਕੀਤੀ ਉਹਨਾਂ ਨੇ। ਗੁਰੂ ਅਮਰਦਾਸ ਦਾ ਕਿੰਨਾ ਤ੍ਰਿਹਿਰਦਾ ਸੀ, ਸੱਤਰ ਸਾਲ ਦੇ ਹੁਣ ਤੱਕ ਜਾਪ ਤਾਪ ਤੀਰਥ ਵਰਤ ਸਭ ਕੁਝ ਕਰਦੇ ਰਹੇ। 21 ਵਾਰ ਗੰਗਾ ਇਸ਼ਨਾਨ ਨੂੰ ਗਏ, ਕਿੱਥੇ ਗੋਇੰਦਵਾਲ, ਕਿੱਥੇ ਹਰਿਦੁਆਰ, ਪੈਦਲ ਜਾਣਾ, ਪੈਦਲ ਆਉਣਾ, ਮਹੀਨੇ ਲੱਗ ਜਾਂਦੇ ਸੀ। ਫਿਰ ਗੋਬਿੰਦ ਸਾਹਿਬ ਦੀ ਸ਼ਰਨ 'ਚ ਆਏ, 12 ਸਾਲ ਕੜੀ ਤੇ ਕੜੀ ਸੇਵਾ ਕੀਤੀ, ਰਾਤ ਨੂੰ ਕਿਲੀ ਨਾਲ ਕੇਸ ਬੰਨੇ, ਫਿਰ ਪ੍ਰਾਪਤੀ ਕੀਤੀ। ਸੋਚ ਲਓ, ਉਹਨਾਂ ਖੁਸ਼ ਕੀਤਾ, ਤਨ ਦਾ ਪਿਆਰ ਛੱਡਿਆ, ਵਿਸ਼ਵ ਘਰ ਛੱਡੇ, ਮਨ ਨੂੰ ਛੱਡਿਆ, ਮਨ ਦੇ ਪਾਠ ਨਿਕਲੇ। ਨਤੀਜਾ ਕੀ ਦਿੰਦੇ ਨੇ? ਹਰ ਕੀ ਪੂਜਾ ਦੁਲੰਬ ਹੈ ਸੰਤੋ, ਕਹਿਣਾ ਕੁਛ ਨਾ ਜਾਈ, ਸੰਤੋ ਗੁਰੂ ਪੂਰਾ ਭਾਈ ਨਾਮੋ ਪੁੱਤਰਾਈ। ਇੱਥੇ ਸਾਰੀ ਦੁਨੀਆਂ ਮਾਲਕ ਦੀ ਪੂਜਾ ਕਰਦੀ ਹੈ। ਜੇ ਸੀ ਅਸਲੀ ਪੂਜਾ ਮੈਨੇ ਦੁਰਲੱਭ ਹੈ, ਮੁਸ਼ਕਲ ਹੈ, ਕਿਆ ਹੈ? ਪੂਰਾ ਫਕੀਰ ਮਿਲੇ, ਪੂਰਾ ਗੁਰੂ ਮਿਲੇ, ਉਹ ਕਹੇ ਤੇਰਾ ਸਤਿਗੁਰੂ ਤੇਰੇ ਅੰਦਰ ਹੈ, ਤੇਰੇ ਅੰਦਰ ਸੱਚਾ ਨਾਮ ਹੈ, ਉਹਨੂੰ ਪ੍ਰਗਟਾ, ਇਹ ਅਸਲੀ ਪੂਜਾ। ਬਿਨ ਨਾਮੇ ਹੋਰ ਪੂਜ ਨਾ ਹੋਵੇ, ਪਰਮ ਪੁੱਲੀ ਲੁਕਾਈ, ਇਹ ਲਫ਼ਜ਼ ਨਾਮ ਨਹੀਂ। ਉਹ ਇੱਕ ਸ਼ਕਤੀ ਹੈ, ਨਾਮ ਕਿਦਾਰੇ ਸਗਲੇ ਜਨ, ਨਾਮ ਕਿਦਾਰੇ ਖੰਡ ਬ੍ਰਹਮੰਡ, ਨਾਮ ਕਿਦਾਰੇ ਆਕਾਸ਼ ਪਾਤਾਲ, ਨਾਮ ਕਿਦਾਰੇ ਸਗਲਾ ਕਾਰ। ਸੋਚੋ, ਰੋਮ ਰੋਮ ਰਵੇ ਹਰ ਨਾਮ, ਜ਼ਰੇ ਜ਼ਰੇ ਚ ਹੈ। ਸੋਚੋ, ਗੁਰੂ ਨਾਨਕ ਸਾਹਿਬ ਮਿਠਨ ਕੋਟ ਗਏ, ਮੀਆਂ ਮਿੱਠਾ ਫਕੀਰ ਮਿਲਿਆ, ਕਰਮੀ ਧਰਮੀ ਸੀ, ਕਹਿਣ ਲੱਗੇ ਮੀਆਂ ਮਿੱਠਾ, ਸੱਚੇ ਨਾਮ ਦੇ ਪ੍ਰਗਟ ਕੀਤੇ ਬਗੈਰ ਜੀਵ ਦਾ ਕਲਿਆਣ ਨਹੀਂ। ਸੱਚਾ ਨਾਮ ਕੀ ਚੀਜ਼ ਹੈ? ਸੱਚਾ ਨਾਮ ਇੱਕ ਮੌਲਕ ਵਸਤੂ ਹੈ, ਜਿਹੜੀ ਕਹਿਣ ਸੁਣ ਤੇ ਪਰੇ ਹੈ। ਕਹਿੰਦੇ ਫਿਰ ਵੀ ਕੁਛ ਤਾਂ ਦੱਸੋ, ਉਹ ਦੱਸਣ ਵਾਲੀ ਚੀਜ਼ ਹੈ ਨਹੀਂ, ਅਨੁਭਵ ਦੀ ਚੀਜ਼ ਹੈ, ਫਿਰ ਵੀ ਕੁਛ ਤਾਂ ਪਤਾ ਲੱਗੇ। ਇੱਕ ਪਾਸੇ ਲੈ ਗਏ, ਕਹਿੰਦੇ ਸੁਣ ਤੈਨੂੰ ਕੁਛ ਸੁਣਾਈ ਦਿੰਦਾ, ਕਹਿੰਦੇ ਜੀ ਨਹੀਂ। ਹੁਣ ਕਰਮਾਂ ਧਰਮਾਂ ਹਿਰਦਾ ਜ਼ਰੂਰ ਸਾਫ਼ ਹੋ ਜਾਂਦਾ, ਕੁਛ ਸਿਰਦਾ ਸਾਫ਼ ਸੀ ਤਵਜੋ ਦਿੱਤੀ, ਕਹਿਣਾ ਜੀ ਮੈਨੂੰ ਇਹ ਪਤਾ ਲੱਗਦਾ ਹੈ ਮੇਰੇ ਰੋਮ ਰੋਮ ਨਾਮ ਦੀਆਂ ਲਹਿਰਾਂ ਚੱਲਦੀਆਂ, ਰੋਮ ਰੋਮ ਰਵੇ ਹਰ ਨਾਮ, ਸਤਿਗੁਰੂ ਪੂਰੇ ਕੀਨਤ ਦਾਨ, ਇਸ ਨਾਮ ਨੂੰ ਪ੍ਰਗਟ ਕਰਨਾ ਇਸ ਲਈ ਭਗਤੀ ਹੈ। ਇੱਕ ਇਹ ਕਰੰਟ ਹੈ, ਗੌਰਮੈਂਟ ਤੁਹਾਨੂੰ ਦੇਤੀ, ਇਹਨਾਂ ਤੁਸੀਂ ਬਲਬ ਚਲਾ ਲਓ, ਸੁੱਖ ਲਓ, ਟਿਊਬਾਂ ਚਲਾ ਸਕ ਲਓ, ਹੀਟਰ ਚਲਾ ਸਕ ਲਓ, ਪੱਖੇ ਚਲਾ ਸਕ ਲਓ, ਠੀਕ ਹੈ, ਕਾਰਖਾਨੇ ਚਲਾ ਲਓ, ਸੁੱਖ ਲੈ ਲਓ। ਜੇ ਹੱਥ ਲਾਵਾਂ, ਹੱਥ ਲਾਵਾਂ ਸਾੜੂ ਵੀ, ਉਹ ਕਰੰਟ ਸਭ ਦੇ ਅੰਦਰ ਹੈ, ਰਮੀ ਹੋਈ ਤਾਕਤ ਹੈ, ਇਸ ਕਰਕੇ ਉਹਨੂੰ ਰਾਮ ਵੀ ਕਹਿੰਦੇ ਨੇ, ਸ਼ਬਦ ਵਿੱਚ ਰਮੇ ਹੈ। ਜਦੋਂ ਨਿਕਲ ਜਾਂਦੇ ਸੀ ਕਹਿੰਦੇ ਰਾਮ ਨਿਕਲ ਗਿਆ, ਕਰੰਟ ਗਈ, ਅਸੀਂ ਉਹਨੂੰ ਲਾਇਆ ਕਾਮ ਕ੍ਰੋਧ ਲੋਭ ਹੰਕਾਰ ਤੇ, ਇਸ ਵੇਲੇ ਸੜਦੇ ਪਏ ਹਾਂ, ਇਹਨਾਂ ਦੇ ਕੰਮ ਕਰਦੇ ਹਾਂ, ਕਾਮ ਦਾ ਹੈ, ਕ੍ਰੋਧ ਦਾ ਹੈ, ਲੋਭ ਦਾ ਹੈ, ਮੋਹ ਦਾ। ਜੇ ਸ਼ੀਰ ਸ਼ਿਵਾ ਸੰਤੋਖ ਤੀਰੇ ਵਿਵੇਕ ਦੀਨਤਾ ਗਰੀਬੀ ਤੇ ਲੈ ਕੋਈ ਸ਼ਾਂਤੀ ਆ ਜਾਏ, ਫਿਰ ਜਿਵੇਂ ਉਹਨਾਂ ਨੇ ਕਾਰਖਾਨੇ ਚਲਾਇਆ, ਕਿਸੇ ਰੂਈ ਦਾ, ਕਿਸੇ ਪਲਾਸਟਿਕ ਦਾ, ਕਿਸੇ ਜੁੱਤੀਆਂ ਦਾ, ਕਿਸੇ ਕੱਪੜੇ ਦਾ, ਬਗੈਰ ਕੰਡ ਤਾਂ ਨਹੀਂ ਚੱਲਦਾ। ਜਿਹੜੀ ਭਗਤੀ ਕਰੋ,
ਕ੍ਰਿਸ਼ਨ ਕੁਮਾਰ ਨੇ ਕਿਹਾ ਜਿਹੜਾ ਪੁੱਤਾਂ ਦੀ ਪੂਜਾ ਕਰਦਾ ਪੁੱਤਾਂ ਕੋਲ ਜਾਂਦਾ, ਪਿਤਰਾਂ ਦੀ ਕਰਦਾ ਪਿਤਰਾਂ ਕੋਲ ਜਾਂਦਾ, ਦੇਵਦੇ ਤੇ ਉਨਕੇ ਪਾਸ ਜਾਂਦਾ, ਛੁਟਕਾਰਾ ਤਾਂ ਨਾ ਹੋਇਆ। ਜੇ ਸਾਨੂੰ ਕੋਈ ਐਸਾ ਮਕੈਨਿਕ ਮਿਲ ਜਾਏ ਜਿਹੜਾ ਕਰੰਟ ਨੂੰ ਪਕੜਨਾ ਸਿਖਾਏ, ਅਸੀਂ ਕਰੰਟ ਨੂੰ ਪਕੜੀਏ, ਜਿੱਧਰ ਆਉਂਦੀ ਚੱਲ ਪਈਏ, ਕਿੱਥੇ ਪਹੁੰਚਾਂਗੇ? ਹੈੱਡਕੁਆਰਟਰ 'ਤੇ, ਫਿਰ ਜੋ ਮਰਜ਼ੀ ਕਰੋ। ਗੁਰਮੁਖੰਡ ਪੰਥ ਪਲਟਦਾ ਦਰ ਠਾਕ ਨਾ ਕੋਈ ਪਾਏ, ਹਰ ਨਾਮ ਸਲਾਹਨ ਨਾਮ ਮਨ ਨਾਮ ਰਹਿਣ ਲਈ ਬੁਲਾਏ, ਅਨਹਰ ਤੁਨੇ ਦਰਵਾਜ਼ ਦੇ ਦਰਸ ਚਿਸੋ ਬਾਬੇ ਮਾਲਕ ਦਰਗਾਹ 'ਚ ਪਹੁੰਚੇ, ਜੋ ਮਰਜ਼ੀ ਕਰ ਲਓ। ਨਰਕਾਂ ਜਾਣਾ ਖੂਬ ਸ਼ਿਵ ਹੋ ਗਏ, ਪੁੱਤ ਬਣਨਾ ਉਹ ਕਰ ਲਓ, ਪਿੱਤਰ ਬਣਨਾ ਉਹ ਕਰ ਲਓ, ਦੇਖ ਦੇ ਉਹ ਕਰਨਾ, ਛੁਟਕਾਰਾ ਕਰਨਾ ਤੇ ਕਰ ਲਓ, ਇਹ ਅਸਲੀ ਪੂਜਾ ਹੈ। ਬਾਕੀ ਜਿੰਨੀਆਂ ਸਭ ਥੱਲੇ ਰਹੀਆਂ ਨੇ, ਚੰਗੀ ਜੂਨ ਮਿਲ ਜੂ, ਸੁਰਗ ਪਹੁੰਚ, ਸੁਰਗਾਂ 'ਚ ਪਹੁੰਚੂ, ਲੇਕਿਨ ਚੰਨ ਮਨ ਦੇ ਬੰਦੇ ਨਹੀਂ ਛੁੱਟਦੇ, ਉਲਟੇ ਰਸਤੇ ਨੇ ਸਭ। ਸਭ ਜਪ ਸਭ ਤਪ ਸਭ ਚਤਰਾਈ, ਉੱਜੜ ਭਰਮੇ ਰਾਹ ਨਾ ਪਾਈ, ਬਿਨ ਬੁੱਝੇ ਕੋਈ ਥਾਂ ਨਾ ਪਾਈ, ਨਾ ਹੁਣੇ ਮੱਥੇ ਛਾਈ, ਕੋਈ ਨਹੀਂ ਪੁੱਛਦਾ ਅੱਗੇ। ਤੁਹਾਨੂੰ ਕਹਿ ਮੇਰ ਕਰੇ ਤਾਂ ਉਹਦਾ ਰੁਕਿਆ ਸ਼ਬਦ ਨਾਮ ਨੂੰ, ਨਾਮ ਨੂੰ ਪ੍ਰਗਟ ਕਰਨਾ, ਇਸ ਲਈ ਭਗਤੀ ਹੈ। ਉਹ ਸੰਤਨ ਜ਼ਰੀ ਪਰ ਜਿਸ ਅੱਖਰ ਕੋ ਲੈਣ ਤੂੰ ਆਇਆ, ਰਾਮ ਨਾਮ ਸੰਤਨ ਘਰ ਪਾਇਆ। ਇਹ ਪ੍ਰੈਕਟੀਕਲ ਕੋਰਸ ਹੈ, ਜਿਵੇਂ ਸਾਇੰਸ ਦਾ ਤਜਰਬਾ ਕਰਦੇ ਹਾਂ, ਮਾਸਟਰ ਨੇ ਕਿ ਇਹ ਵੀ ਅੰਦਰ ਤਜਰਬਾ ਕਰਨਾ ਪੈਂਦਾ ਹੈ। ਉਹ ਨਾਮ ਇੱਕ ਸ਼ਕਤੀ ਹੈ, ਸੋਚ ਲਓ। ਹਾਂ, ਇਹ ਜ਼ਿੰਦੇ ਮਰਨ ਦਾ ਸਵਾਲ ਹੈ, ਜ਼ਿੰਦਾ ਮਰਨਾ ਕਿਹਾ, ਕਬਰਾਂ ਜਾਣਾ ਨਹੀਂ, ਪੜ੍ਹਦੇ ਹਾਂ ਨਾ, ਮੈਂ ਜਿੱਥੇ ਘਰ ਜਾਈਏ ਤੇ ਜੀਂਦੇ ਬਨ ਮਾਰ, ਦਾਦੂ ਪਹਿਲੇ ਮਰ ਰਹੋ ਪਛੇ ਮਰ ਸਭ ਕੋ ਹੈ, ਮਤ ਤੂੰ ਕੇਵਲ ਮਤ ਮਰਨੇ ਸੇ ਪਹਿਲੇ ਮਰ। ਕਿਆ ਜੜ ਚਿਤਨ ਗੰਢ ਖੋਲ, ਖਿਆਲ ਨੂੰ ਅੱਖਾਂ ਪਿੱਛੇ ਇੱਥੇ ਸੁਣਾਈ ਦਿੰਦਾ, ਉਹ ਸੂਖਸ਼ਮ ਤੇ ਸੂਖਸ਼ਮ ਆਵਾਜ਼ ਹੈ, ਉਹ ਸੂਖਸ਼ਮ ਤੇ ਸੂਖਸ਼ਮ ਆਵਾਜ਼। ਸੂਖਸ਼ਮ ਆਵਾਜ਼ ਨੂੰ ਕਿਵੇਂ ਸੁਣਦੇ ਹਾਂ? ਸਾਰੇ ਖਿਆਲ ਕੱਢ ਕੇ ਐਂ ਬਹਿ ਜਾਂਦੇ ਹਾਂ, ਹੱਥ ਪੈਰ ਸੌਂ ਜਾਂਦੇ ਨੇ ਕਈ ਦਫ਼ਾ, ਸੋਚਦੇ ਸੋਚਦੇ, ਫਿਰ ਉਹ ਕੰਮ ਨਹੀਂ ਕਰਦੇ। ਉਹਦੇ ਤਵੱਜੋ ਦਿਓ ਜਾਂ ਦਬਾਓ, ਕੰਮ ਦੇਣ ਲੱਗ ਜਾਂਦੇ, ਕੋਈ ਫਰਕ ਤਾਂ ਨਹੀਂ ਪਿਆ? ਇਸੇ ਤਰ੍ਹਾਂ ਸਾਰੇ ਖਿਆਲ ਕੱਢੇ, ਖਿਆਲ ਪਿੱਛੇ ਅੱਖਾਂ ਦੇ ਪਿੱਛੇ ਇਕੱਠੇ ਹੋਏ, ਜੜ ਚੇਤਨ ਗੜ੍ਹ ਜੀ ਨੂੰ ਕਹਿੰਦੇ ਖੋਲੇ, ਇਹਨੂੰ ਕਹਿੰਦੇ ਜਿਉਂਦਾ ਮਨ, ਹੋਰ ਕਬਰਾਂ ਜਾਣਾ ਨਹੀਂ। ਸਾਰੇ ਖਿਆਲ ਕੱਢੇ, ਫਿਰ ਇੱਥੋਂ ਸ਼ੁਰੂ ਹੁੰਦਾ ਹੈ। ਇੱਥੇ ਵੀ ਕਿੰਨੇ ਆਵਾਜ਼ਾਂ ਨੇ, ਧੋਖੇ ਨੇ, ਰੇਡੀਓ 'ਚ ਕਿੰਨੀਆਂ ਆਵਾਜ਼ਾਂ, ਕਲਕੱਤਾ, ਬੰਬਈ, ਇੰਗਲੈਂਡ, ਅਮਰੀਕਾ, ਇਹ ਅਸਲੀ ਰੇਡੀਓ ਹੈ। ਇੱਥੇ ਬ੍ਰਹਮ ਲੋਕ, ਸ਼ਿਵ ਲੋਕ, ਇੱਧਰ ਲੋਕ ਸਾਰੀਆਂ ਇੱਕ ਦੂਜੇ ਨਾਲ ਮਿਲਦੀਆਂ ਨੇ, ਇੱਥੇ ਧੋਖੇ ਨੇ, ਵਿਖਲੇ ਦੌਰ ਨੇ, ਵਿਖਲੇ ਦੌਰ ਨਾਲ ਮੇਰਾ ਸਭ ਕੁਛ ਸੁਖ ਸਥਿਤੀ ਕਰ ਜਾ ਤੇ ਕਾ ਸੁਣਦਾ ਹੈ? ਨਾਮ ਦਾ ਠਾਕੇ ਤਾਪਤ ਰਹਾਏ, ਦਸਵੇਂ ਨਿਜ ਕਰ ਵਾਸਾ ਪਾਏ, ਉੱਥੇ ਅਨਹਦ ਸ਼ਬਦ ਵਜੇ ਦਿਨ ਰਾਤੀ, ਗੁਰਮਤੀ ਸ਼ਬਦ ਸੁਣਾਵੇ ਨੇ। ਅਗਰ ਠੀਕ ਫਕੀਰ ਮਿਲੇ ਉਸੇ ਰੂਪ 'ਚ ਆ ਕੇ ਸਤਿਗੁਰੂ ਮਿਲਦਾ ਇਹਨੂੰ, ਫਿਰ ਉਹ ਫਿਰ ਪਕੜਾਉਂਦਾ, ਆਏ ਸ਼ਬਦ ਨੂੰ ਪਕੜ, ਆਏ ਸਾਰੇ ਧੋਖੇ ਨੇ। ਜੇ ਗੁਰੂ ਨਾਨਕ ਸਾਨੂੰ ਧੋਖਾ ਦੇ ਸਕਦੇ ਨੇ, ਸਾਨੂੰ ਕਿਉਂ ਨਹੀਂ ਦੇਣਗੇ? ਬੋਲੋ ਬਾਈ, ਇੱਥੇ ਤਾਂ ਤੁਸੀਂ ਕਿਸੇ ਲਫ਼ਜ਼ ਲਾਉਣ ਵੀ ਆ ਸਕਦੇ ਹੋ, ਲੇਕਿਨ ਅੱਗੇ ਰਸਤਾ ਨਹੀਂ। ਮਿਹਰ ਕਰੇ ਤਾਂ ਖਸਮ 'ਤੇ ਆਈ, ਉਹ ਸੰਤ ਜਿਹੜੇ ਉਸ ਮਹਿਕਮੇ 'ਚ ਆਉਂਦੇ ਨੇ, ਉਸ ਸੈਂਟਰ ਦਾ ਮਹਿਕਮਾ, ਜਿਵੇਂ ਸੈਂਟਰ ਦਾ ਮੁਲਾਜ਼ਮ ਹੋਵੇ ਸੂਬੇ 'ਚ, ਗੁਨਾਹ ਕਰੇ ਸਜ਼ਾ ਤਾਂ ਪਾਊਗਾ, ਲੇਕਿਨ ਸੂਬੇ ਵਾਲਾ ਤਾਂ ਕੁਛ ਨਹੀਂ ਕਰ ਸਕਦੇ। ਕੈਸੇ ਬਾਈ, ਸੂਬੇ ਵਾਲੇ ਤਾਂ ਕੁਛ ਨਹੀਂ ਕਰ ਸਕਦੇ, ਮੈਂ ਇਸੇ ਤਰ੍ਹਾਂ ਇਹ ਹੈ, ਜਿਹੜਾ ਇਸ ਮਹਿਕਮੇ 'ਚ ਆ ਗਿਆ ਜਿੱਥੇ ਮਾਲਕ ਮਿਹਰ ਕਰੇ, ਉਹਨੂੰ ਇਹ ਕਾਲ ਕੁਛ ਨਹੀਂ ਕਰ ਸਕਦੇ, ਅੱਗੇ ਨਹੀਂ ਆਉਂਦਾ। ਜਿਹੜਾ ਉਹਨਾਂ ਨੇ ਦੱਸਿਆ ਤਰੀਕਾ ਹੈ, ਸੱਚੇ ਸਾਧੂਆਂ ਦਾ, ਸੱਚੇ ਸੰਤਾਂ ਦਾ, ਉਹਨਾਂ ਦਾ ਜਿਹੜਾ ਜਾਪ ਹੈ ਦੱਸਿਆ ਹੋਇਆ, ਉਹ ਜਿਹੜਾ ਤਰੀਕਾ ਦੱਸਦੇ ਨੇ ਉਹਦਾ, ਅਤੇ ਜਿਹੜਾ ਆਮ ਅਸੀਂ ਕਰਦੇ ਹਾਂ ਉਹਦਾ ਕੀ ਫਰਕ ਹੈ? ਪੜ੍ਹਦੇ ਰੋਜ਼ ਹਾਂ, ਕਦੇ ਵਿਚਾਰਦੇ ਨਹੀਂ, ਜਾਂ ਕੋਈ ਮੁਸ਼ਕਲਾਂ ਬਣੇ ਢੋਈ ਕੋਈ ਨਾ ਦੇ, ਸ਼ਬਦ ਪੜ੍ਹਦੇ ਨਾ ਆਮ। ਚੌਥੀ ਪੰਜਵੀਂ ਕੜੀ ਕੀ ਕਹਿੰਦੀ ਹੈ ਬੋਲੀ ਬਾਈ? ਹਾਂ ਸੁਣੋ, ਕਦੇ ਵਿਚਾਰਿਆ ਕਿਸੇ ਨੇ? ਹਾਂ, ਕਾਮ ਕ੍ਰੋਧ ਮੋਹ ਵਸ ਕੀਆ, ਕਾਮ ਕ੍ਰੋਧ ਮੋਹ ਵਸ ਕੀਆ, ਕਿਰਪਾਨ ਲੋਭ ਪਿਆਰ। ਅਤੀ ਕਾਮੀ ਹੋ, ਕ੍ਰੋਧੀ ਹੋ, ਅਤੀ ਲੋਭੀ ਹੋ, ਪੈਸੇ ਪੈਸੇ ਨੂੰ ਮਰਦਾ ਹੋਵੇ, ਸੋਚੋ। ਹਾਂ ਹਾਂ, ਕਿਰਪਾਨ ਲੋਭ ਪਿਆਰ, ਚਾਰੇ ਕਿਲ ਵਿਖ ਉਨ ਆਗ ਕੀਏ, ਹੋ ਅਸਰ ਸਿੰਘ
ਸਾਰੇ ਕਲੀਅਰ ਕੀਆ ਜਾਨਾਂ ਮਾਰਨਾ ਮਾਸ ਖਾਣਾ ਸ਼ਰਾਬ ਪੀਣਾ ਪਰਿਸਥਿਤੀਆਂ ਨੂੰ ਵਗੈਰਾ ਸਾਰੇ ਪੈਰ ਰਾਕਸ਼ਿਸ਼ ਬੁੱਧੀ ਬਣਿਆ ਹੋਵੇ ਹਾਂ ਪੋਥੀ ਗੀਤ ਕਵਤ ਕਿਛ ਕਦੇ ਨਾ ਕਰਨ ਤਰਿਆ ਕਦੇ ਮਾਲਕ ਦਾ ਨਾਂ ਹੀ ਨਹੀਂ ਸੁਣਿਆ ਐਡਾ ਪਾਪੀ ਜੇ ਪੱਗ ਨਾ ਕੋਈ ਠੀਕ ਸਾਧੂ ਮਿਲ ਜੇ ਸੰਤ ਮਿਲ ਜੇ ਉਹ ਤਰੀਕਾ ਦੱਸੇ ਇਸ ਮਹਿਕਮੇ 'ਚ ਆ ਜੇ ਪਰ ਮਿਲਦਾ ਪੱਗਾਂ ਨਾਲ ਕਿਰਪਾ ਕਰੇ ਜਿਸ ਪਾਰ ਰਹੇ ਹੋਵੇ ਸਾਧੂ ਸੰਗ ਜਿਉਂ ਜਿਉਂ ਵਧਾਈਏ ਤਿੰਨ ਤਿਉਹਾਰ ਸੇ ਰੰਗ ਦੋਵਾਂ ਸਿਰਾਂ ਕਾ ਖਸਮ ਆਪ ਆਪਣਾ ਦੂਜਾ ਠਾਉਂ ਸਭ ਤੁੱਠੇ ਪਾਈਏ ਨਾਨਕ ਸੱਚਾ ਨਾਂ ਉਹਦੇ ਉਹ ਮਨ ਤੇ ਅਥਾਰਟੀ ਲੈ ਕੇ ਆਉਂਦੇ ਨੇ ਉਹਨਾਂ ਤੁਲ ਕੇ ਸਾਡੇ ਨਾਲ ਵੀ ਹੈ ਅਤੇ ਅੱਗੇ ਮਾਲਕ ਦਰਗਾਹ ਨਾਲ ਵੀ ਜੀ ਹੈ ਜੇ ਉਹ ਰਸਤਾ ਦੱਸਦੇ ਨੇ ਉਹਦਾ ਕੀ ਨਤੀਜਾ ਹੈ ਹਾਂ ਸਿਮਰਤ ਦਾ ਮਤਲਬ ਇਹ ਨਹੀਂ ਵੀ ਹੁਣ ਬਸ ਥੋੜ੍ਹਾ ਜਿਹਾ ਕੀਤਾ ਚੜ ਗਿਆ ਇਹ ਕੋਰਸ ਕਰਨਾ ਉਸ ਮਹਿਕਮੇ 'ਚ ਆ ਗਿਆ ਫਿਰ ਉਹਦਾ ਛੁਟਕਾਰਾ ਹੈ ਉਹਦੇ ਅੱਗੇ ਕੋਈ ਚੀਜ਼ ਨਹੀਂ ਆਉਂਦੀ ਨਾ ਕਾਲ ਨਾ ਮਹਾਂਕਾਲ ਪੜ੍ਹਦੇ ਅਸੀਂ ਪ੍ਰਭ ਕਿਸਮ ਦੂਜਾ ਨਸੇ ਪ੍ਰਭ ਕਿਸਮ ਕਾਲ ਪਰ ਰਹੇ ਦੇਖ ਆਮ ਦੂਸਰੇ ਦੁਨੀਆਂ ਦਾ ਹਾਲ ਦੇਖੋ ਕੀ ਹੈ ਜਾਂ ਮਰਦੇ ਨੇ ਟੱਟੀ ਫਿਆਮ ਨਿਕਲ ਜਾਂਦਾ ਚਿਹਰਾ ਕਾਲਾ ਪੜ ਜਾਂਦਾ ਜਿਸਮ ਅਕੜ ਪੈ ਜਾਂਦਾ ਅਗਰ ਉਹਦੇ ਕੋਲ ਰਸਤਾ ਥੋੜ੍ਹਾ ਵੀ ਕਰਦਾ ਇਹਦੇ ਅੱਗੇ ਜਮਦੂਤ ਨਹੀਂ ਆਉਣਗੇ ਕਾਲ ਨਹੀਂ ਆਊਗਾ ਟੱਟੀ ਫਿਆਮ ਨਹੀਂ ਜਲਦੀ ਨਿਕਲਦਾ ਸਾਰੇ ਸ਼ਾਸਤਰ ਸਿਮਰਤੀਆਂ ਚਾਰੇ ਵੇਦ ਜ਼ਬਾਨੀ ਯਾਦ ਹੋਣ ਤਪ ਕਰਦਾ ਹੈ ਯੋਗ ਸਾਧਦਾ ਹੈ ਅਰਸਰ ਤੀਰਥਾਂ ਦੀ ਯਾਤਰਾ ਵੀ ਕਰਦਾ ਹੈ ਖਟ ਕਰਮ ਕਿਹਾ ਵਿਦਿਆ ਪੜ੍ਹਨਾ ਪੜ੍ਹਾਉਣਾ ਦਾਨ ਦੇਣਾ ਤੇ ਲੈਣਾ ਯੋਗ ਕਰਨਾ ਤੇ ਕਰਾਉਣਾ ਵੀ ਕਰਦਾ ਹੈ ਦੁੱਗਣੇ ਕਿਹਾ ਠਾਕਰ ਮੰਦਰ ਪੂਜਾ ਵੀ ਕਰਦਾ ਹੈ ਸਾਰੇ ਕੰਮ ਕਰਦਾ ਸੀ ਕੀ ਕਹਾਂਗੇ ਇਹ ਆਦਮੀ ਨੂੰ ਸੋਚੋ ਘੱਟੋ ਘੱਟ ਸੁਰਗਜ ਤੇ ਜਾਓ ਕੁਛ ਹੋਰ ਉਹ ਕੀ ਕਹਿੰਦੇ ਨੇ ਕਦੇ ਵਿਚਾਰਿਆ ਕਿਸੇ ਨੇ ਪੜ੍ਹ ਕੇ ਪਰੇ ਹੋ ਗਏ ਹਾਂ ਰੰਗ ਨਾ ਲਾਗੀ ਸੋਚ ਲਓ ਪੂਰਨ ਜੱਜਾਂ ਦੇ ਫੈਸਲੇ ਨੇ ਏਡੇ ਵੱਡੇ ਹੋਏ ਫੈਸਲਾ ਕੌਣ ਦੇਊ ਦੇਖ ਲਓ ਸਰ ਪਰ ਨਰਕੇ ਜਾਏ ਕਰਮ ਧਰਮ ਸਭ ਬੰਧਨਾ ਪਾਪ ਪੁੰਨ ਸੰਬੰਧ ਮਮਤਾ ਮੋਹ ਸਭ ਬੰਧਨਾ ਪੁੱਤਰ ਸੋ ਧੰਦ ਜਹਾਂ ਦੇਖਾਂ ਤਾਂ ਜਿਉਰੀ ਮਾਇਆ ਕਾ ਸੰਬੰਧ ਨਾਨਕ ਸੱਚੇ ਨਾਮ ਬਿਨ ਵਰਤਨ ਵਰਤੇ ਹਨ ਬਸ ਇਹ ਇਸ ਲਈ ਭਗਤੀ ਹੈ ਜਿਹੜਾ ਇਸ ਕਰੇ ਬਾਕੀ ਸਭ ਠੱਗੀਆਂ ਨੇ ਸਭ ਧੋਖੇ ਨੇ ਹਾਂ ਚਲੋ ਬੋਲ ਮਿਹਰ ਕਰੇ ਤਾਂ ਖਸਮ ਤਿਆਈ ਮਿਹਰ ਕਰੇ ਤਾਂ ਖਸਮ ਤਿਆਈ ਸੰਤਾ ਸੰਗਤ ਨਰਕ ਨਾ ਪਾਈ ਸੰਤਾ ਸੰਗਤ ਨਰਕ ਨਾ ਪਾਈ ਕਰਮਾਂ ਦੇ ਜਾਲ ਫਸੇ ਆ ਇਹ ਜਨਮ ਸਾਡਾ ਕਿੰਨੇ ਆਦਮੀਆਂ ਤੋਂ ਲੱਗਿਆ ਹੋਣਾ ਕਿਸੇ ਦਾ ਖਾਧਾ ਕਿਸੇ ਨੂੰ ਖਿਲਾਇਆ ਕਿਸੇ ਨੇ ਪਿਆਰ ਕੀਤਾ ਕਿਸੇ ਪਿਆਰ ਲਿਆ ਕਿਸੇ ਨੂੰ ਗਾਲਾਂ ਕੱਢੀਆਂ ਕਿਸੇ ਗਾਲਾਂ ਖਾਧੀਆਂ ਬਦਲੇ ਦੇਣੇ ਪੈਣੇ ਨੇ ਕੋਈ ਕਿਧਰੇ ਗਿਆ ਕੋਈ ਕਿਧਰੇ ਗਿਆ ਕਦੋਂ ਸਾਹਿਬ ਮੁੱਕਿਆ ਬਈ ਕਿੰਨੇ ਕਿੰਨੇ ਯੁੱਗ ਹੋ ਗਏ ਬੀਤਦੇ ਨੇ ਕਿੱਥੋਂ ਮੁੱਕ ਕਿਵੇਂ ਖਤਮ ਹੋ ਗਏ ਕੰਮ ਕੌਣ ਕਰੇ ਫਿਰ ਇਹੀ ਨਹੀਂ ਕਾਰਖਾਨਾ ਚਲਾਉਂਦੇ ਹਾਂ ਜਾਂ ਘਰਾਂ 'ਚ ਅਸੀਂ ਆਮ ਦੇਖ ਲਓ
पैसे रखते हैं, कोई होर चीज़ रखते हैं, बिक्री वेले वेले कम आ जाए, कारखाना चला रख रिजर्व फंड रखते हैं, उन्हें भी रख छे सिंचित करना स्टोर, एक दफ्तर लभ दिखा के लिया वो हूँ भुग जूगी, जिन्हें दुख दिता तो दुख लैना, जिन्हें सुख दिता सुख लैना, जो हूँ करा वो अगे है। अगर कोई आदमी यह जो कम करे नवे कर्मा चाहे कोई फल ना हो तो पिछले भुगत गए छुटकारा हो गया निकल गया बंदा चाहिए, नहीं उन्हें एक स्टोर रिजर्व रख छड़िया, एक रिजर्व स्टाक रख छड़िया है ताकि वेले के वेले कम आ जाए। दर्शन पूछा गया तो उन्हें क्यों होया, कहना मैंने पिछले 100 जन्म का पता है कोई कर्म ऐसा नहीं जिन्हें ना हो, जब कृष्ण भगवान ने तुझे दी तो पता लगे 106 जन्म पिछे कर्म किया तो अज भुगता पाया। रामचंद्र ने बाली नू मारिया, ठीक है देख लो, उस बाली ने पील का रूप धर के अगले युग च कृष्ण नू मारिया, बोलो भाई एडा एडे साथ पै ने पता ही कोई नहीं। सिंचित कर्मा स्टोर, कृत कर्म के बिछड़े हर प्रभ मेलो राम, हाय हाय बोलो, चाण कूट दैदिस भर में थका है प्रभु की शाम, किमें मुके तो सतगुरु मुकावे तक मुकावे, ओद के बेनती करे रोवे पिटे वो सच्चे दिल नाल पुकार करे, फिर तो बेशक मेहर करे ओद हथ है, बाकी सब ठगियां ने सब ठगी करी बैठे, आ कर लाया आहो जी आ कर लाया मुक्ति हो जी। आखण वाला क्या विचारा सुती परे तेरे भंडारा, जिस तू दे तिसे क्या चारा, ये ओद हथ है, जिन्हें पुकार मीरे ने पुकार की, हेरी मैं तो प्रेम दीवानी मेरे दर्द ना जाने को है, किता दर्द सी की तकलीफ सी, राजपाड़े के पास नौकर चाकर हकीम डॉक्टर के पास गहने कपड़े कमी की सी, मारती मिलती दौड़ी भजी कद किसी को कद किधर कद किधर कद सब ठगी निकली, फिर मालक ने मेहर की रविदास मिलया, फिर वो कहनी मैं हूँ अमृतपुर जा रही हूँ, गुरु तेग बहादुर ने पुकार की, अब मैं कौन उपाय करूँ, जब मन को संसार चुके भौनक पार करूँ, जन्म पाया कुछ भलो ना कीता ताते का दिख डरू किड़ा भला, आत्मा का कल्याण नहीं होया, बाल तो जिन्हें दोगे तो लाओगे, जित लाओगे तो दोगे, ये नक कटोगे तो नक कटवाओगे, सोच लो सबने किसान की कहानी पढ़ दे ना, देख लो ये बदले देने पैंदे ने जिन्हें भी है, एक जाल चो कढ़ने वास्ते एक सतगुरु की भगती है सच्चे नाम की, बाकी कोई कढ़ने वाला है ही नहीं, जिया रे नाम का और जे करण कराम ने तिन्हें भाव जाम का, मैं किन्ने कर लो वो नाम प्रगट करना इस भगती है बस। हाँ हाँ जी हाँ फिर हाँ फिर बोल, हाँ हम इस तरह फसे हम निकले कि मैं इस हिसाब ना साढ़े आस पचीत तो लग पे, असं हम जिन्हें पैदा हुए हैं एक दूजे रिश्ते ने यह सब किसे देना है किसे लेना है, इस टाइम चेक ने सुनाई आके वो फौजी रिटायर होके गए हरिद्वार, हरिद्वार से जब वापस आए सहारनपुर एक पुराना दुकानदार मिल गया, वो कहने लग्या तुसी अज ठहरो इत्थे आपां गल्लां भी करांगे तुसी सहारनपुर भी देखो, ठहर गए रात नूं अच्छे खाने बनाए, खाने बना के परोसते, जब परोसे एक चीख दी आवाज आई बीबी दी, पूछे कि कहने तुसी की लैने खाने खाओ, नेर सानू दस की लैना तुसी छड्डो, नहीं असीं नहीं खाना खांदे, कहना महीना खोया मेरा लड़का मर गया उहदी औरत रोंदी है, कहने तेरा लड़का मरे जवान यह जो खाने बनावे गल की है, कह तुस की लैने तुस खाओ, मजबूर किया कह लग्या, जब मैं उत्थे सी एक घोड़ सवार लड़ाई च गया, घोड़ी मूंह जो रोके दुश्मन च लै गई, उन्हें बड़ा रोकया, दुश्मन ने गोलियां मारियां दोनों मर गए, जिहड़ा हिसाब किताब से गौरमेंट से तो करदे लै गए, कुछ मेरे को जमा से मैं अपने खाते च पा लिया, आके शादी कराई,
शादी करा के लड़का हो गया, पढ़ाया लिखाया, शादी करती, बीमार हो गया, बड़ा इलाज कराया, ना ठीक आया। आखिर मुल्ला में अंदर दम पाने, उन्हें दम पाया, कहने लग गया मैंने बिल्कुल ठीक कर दो। कह मेरी जेब जो सुबह टायर पैसे, मैं टायर पर मुल्ला देते भी कहीं होर भी दे दूँ राजी कर दे, जे मैं टायर देते लड़का हस पिया। उन्हें पूछा, कहन लग गया भाई देख मैं एक दम पाया दे दो लड़का, मैं बिल्कुल ठीक कर दूंगा। वो चला गया, पूछा बेटा राजी हो गया? कहने बिल्कुल राजी हो गया। मैं बिल्कुल राजी कि मैं, कहने वही कोड़ सवार हाँ, वही कोड़ सवार हाँ, आ रहने से टाइट पे मैं अपने वसूल कर ले। हूँ मैं सारी उम्र वास्ते डंडी छड़ चलिया, मैं चलिया जिम्मे इन्हें मैंने मरवाया, मैं ये वास्ते हैं। कहते मर गया सिपाही रोंद कुड़ी, मैं किनू रोव आ हाल साढ़े रिश्ते ने, अं कट्ठे हो कि देना कि लैना है, की कहते ने बाणी। हाँ हाँ सुनो हाँ वही माँ बनी, वही औरत, सोच लो वही प्यो, वही पुत, कितने मसाला में सर को कई बच्चे ने है जे कई बच्चे ने आके दसता मैं तेरा प्यो हाँ, एक दो ने दे दसता दस, अब सारे लिख मुका के गया, कह के गया। एक निकी जी कुड़ी है, वह एक वड्डा, एक उन्होंने थोड़ी थोड़ी जी कुड़ी बड़ी है, वो भैन एक भाई उदू वड्डा थोड़ा जहा, और छोटी हुई है जी गोदी च कि कहती है अगर मैं थोड़ी भूआ, मैंने भूआ क्या करो, प्यो नू कह तू मेरा भाई है। बोल ए ए जेड़े इस महकमे च आए उन्हें पता होंगे पिछली कोई व्यक्ति होंगे तो पता होंगे एवं नहीं इस चलते आए ऐसे वे है एक होर है वो कहना मैं थोड़ा प्यो हाँ। एक तो फैक्ट्री वाले तो गया ये लैने देने किसी देना किसी लैने बस हाँ की कहने ने हाँ बिरखे हेठ सब जंत इकाठे, बिरखे हेठ सब जंत इकाठे, इक ताते इक पोलन मीठे, इक ताते पोलन मीठे, आस्ते उदो जिस तरह शाम जानवरों के दरख्त बह जाते हैं, कोई तो कौन जिस तरह का खा करता, कोई तरह मिठी बोली बोलता है, कोई आस पुछी लड़ते हैं, कोई चुप करके बह जाते हैं। देख लो मैं सुबह हुई कद कोई उड़ गया, कद कोई उड़ गया, कद कोई उड़ गया, कद कोई उड़ गया, ये हाल साडा ग्रिश्त आश्रम का है। ये हाल ग्रिश्त आश्रम का है, क्या कद बच्चा पैदा हो गया, लड़की हो गई, कोई लड़का हो गया, सोच लो कोई नया रिश्ता पै गया, कोई किमें कोई किमें, उन्होंने कोई क्रोधी है, कोई शांत सुभाव वाला है, कोई लोभी है, कोई सर्व संतोष वाला है। देख लो घर देखो ये लैने देने संबंध कट्ठे हुए हैं, जिन्हें दुख दिता दुख लेना, सुख दिता सुख लेना, सोच लो। फिर कद मामा चले गया चाच, कद मामी चली गई, कद चाचा चले गया, कद चाची चली गई, कद कोई नवा बन गया, बस इस तरह ही है ये दुनिया, एक सराय दरख की तरह ही है, एक सराय है। इतने लखा आए लखा गए, इब्राहिम बादशाह बैठा सी तो एक फकीर आ गया इधर उधर देख, उन चोट लाउनी सी, बाबा की देखदा है? कहने सराय दो दिन कट्टने ने, कहने सराय तो नहीं होर की है, महल ने की देख मेरे इतने तो पहला कौन रहा सी, मेरा प्यो उदू पहला, मेरा दादा, तेरे पिछों कौन रहू, मेरे लड़के, फिर पहले सरैन हुई तो की है। हजारा दफा असं आए, हजारा दफा गए हैं,
बारह मिसले गया एकदम हफ्ते दो हफ्ता पहले दीदा मालूम लिखा कि मैं हजारा तरफ काली तरफ गया मैं चौरासी पहलू यानी 84 लाख जी जी भोग से देखी है अस रोज पढ़ने इतने तो ठेके लिए बैठे देशों के कौम के देख लो कई जन्म वह कीट पतंगा कई जन्म कीट पतंगा कई जन्म करंगा कई जन्म पंखी सरप हो कई जन्म हैवर बिरख जो है मिल जगदीश मिलन की बिरिया चिरन काले देर सिंजरिया सोचो कि कौम हुई जब कीड़े पतंगे बने बोलो भाई कि कौम हुई अगे वक्त है छुटकारे का कोई कर ले नहीं तो फिर चलो असं तैयार है हजारा दफा असं इतने आए हैं हजारा दफा इतों गए हैं कद किसी जून च कद किसी जून च शमस ने लिखा जब मालिक दरगाह च गया अंदर देखे सारा कहता है इस इंसानी जम तो पहला मैं इंसानी जमे च 9 बाप तो 14 माता कीतिया ने असं भी कीतिया होनिया ने धक्के खाने फिरते हैं फिर देख लो मैं जन्म है बस ये जो छुटकारा कर गया नहीं तो बस कोई किसी से अपे पे किसी आत्मा के कल्याण का किसी ने फिक्र नहीं कौम का फिक्र है देशों का फिक्र है कि हिंदुस्तान सी तिब्बत गई मलाया गया लंका गई बर्मा गई कि पंजाब सी ये तो बदलते रहे ने बदलते रहे पल हुए सफना फिर बन गए सोचो जेड़ा कम से उसलिए भुले गया किसी ने गऊ हत्या ठेका ले लिया किसी ने कोई आत्मा के कल्याण का किसी ने बना लिया पराए ठेके ले ले आत्मा के कल्याण का जिसे वास्ते आए से जन्म मिले तो किसी ख्याल ही नहीं है किसी ने ख्याल कि कौम है जी कि मजहब है मानस जात सब देख के पहचान वो कहो कबीरे राम की अंश इको नूर से सारे पैदा हुए ने अच्छा पे मगरों पाए ने नकली फकीर ने पाए ने मगर कहने कौम ना आती कहने कौम ने सारा रस ठीक हो कहने सारा ठीक है वो कहने एक ही कौम फकीर तो पाए उन्होंने फकीर ने कदर नहीं की थी मनान साहब नुकराई पहले तो दस दे रहे फिर उन्होंने बच्चे ने कदर की थी सोच लो ब्रह्म साहब की कदर की थी ब्रह्म साहब बच्चे ने लत्त मारिया देख लो ग्रंथ साहब की मुखालफत पृथ्वी चंद करता रहा अज गुरु तेग बहादुर की भी है उस वे किसी ने मत्था टेक नहीं जान दिता से आड़ी कदर है मौके सिर जो मौके सिर फायदा उठा गया अपना छुटकारा कर गया नहीं तो फिर चलो असं तैयार ये वास्ते बस जो जो करता है पूछता ये जेल च है मर्द कोई भी नहीं एक जेल चो कढ़ दे दूजी पा दूजे चो कढ़ तीजी पढ़ दें किसी तीजे कढ़ चौथी च पा दे कद कुत्ते की कद बिल्ले की कदी ऊंट की कदे आदमी की कदे बस कद सूर की बस इस तक खाता फिर ये कम करना से आके हाँ जोड़ा फायदा उठा गया नहीं तो बस हाँ जी खेड़ सब जन तो कट्ठे हाँ कई बच्चा पैदा होंगे एक बच्चा पैदा होया कर्म कर्मा संतरा खेत कर्म भूमि आखिर की खेती एक बच्चा पैदा होया वो एडा सिर नहीं जिडा इतने फोड़ा से बोलो अभी कहेंगे की गुनाह किया कोई लंघदा है लूला पैदा होंगे कोई किमें करम के सामने से तके होंगे फिर हाँ जी फिर खेठ सब जनता इकट्ठे गुजारे भी दीनता नाल अपने छुटकारे बंदोबस्त करे क्यों फसे पहला तो सन धन का प्यार है
ਸਾਰੇ ਉਹਨਾਂ ਨੂੰ ਪਾਲਦੇ ਰਹਿ ਗਏ। ਦੇ ਪਿਆਰੀ ਜੀਵ ਕੋ ਨਿਧਨ ਸੇਵਾ ਮੈਂ ਦਾਦੇ ਜੀ ਨੂੰ ਮਨ ਨਾਲ ਕੰਮ ਛੱਡਣਾ ਹੈ। ਪਾਲਣ ਪਾਲਣ ਚ ਗੁਜ਼ਾਰ ਲਿਆ, ਇਹ ਪਾਲ ਕੇ ਤੇ ਕੰਮ ਲੈਣਾ ਸੀ। ਕੱਟ ਵਸੇ ਚ ਨਾਰਵਿੰਦ ਰਸਨਾ ਜਪੇ ਗੋਪਾਲ ਨਾਨਕ ਸੁਪ੍ਰਭ ਸਿਮਰਿਤ ਇਸ ਦੇਹ ਕੋ ਪਾਲ ਪਾਲ ਕੇ ਤੇ ਕੰਮ ਲੈਣਾ ਸੀ। ਪਾਲਣ ਪਾਲਣ ਚ ਰਹਿ ਗਏ, ਕੰਮ ਨਾ ਲਿਆ। ਡੰਗਰਾਂ ਤੇ ਕੰਮ ਖਰਾਬ ਫੜਾ ਕੇ ਉਹਦੇ ਕੰਮ ਲੈਣੇ, ਇਹ ਤੇ ਕਿਸੇ ਨੇ ਲਿਆ। ਸੋਚ ਲਓ, ਰਾਮ ਨਾਮ ਕੱਢਣਾ ਸੀ, ਇਹ ਅਸਲੀ ਕੰਮ ਸੀ। ਬਾਹਰਲੇ ਕੰਮ ਕੀਤੇ, ਇਹ ਤਾਂ ਨਾ ਲਿਆ। ਫਿਰ ਸਾਰੇ ਉਹਨੂੰ ਪਾਲਿਆ। ਮਰਨ ਦੇ ਵੇਲੇ ਬੁੱਢਾ ਹੋ ਗਿਆ, ਖੁੜ ਖੁੜ ਕਰਦਾ, ਉੱਠ ਨਹੀਂ ਸਕਦਾ, ਚੱਜ ਨਾਲ ਕੋਈ ਰੋਟੀ ਨਹੀਂ ਦਿੰਦਾ। ਫਿਰ ਵੀ ਕਹਿੰਦਾ ਮਰਾਂ ਨਾ, ਦੇਖ ਲਓ ਬੁੜਿਆਂ ਨੂੰ। ਕਿਉਂਕਿ ਇਹ ਤਨ ਚਾਹੁੰਦਾ, ਇਸ ਕਰਕੇ ਤਨ ਮਿਲਦਾ। ਫਿਰ ਮਿਲਦਾ ਕਿਵੇਂ ਹੈ, ਮਿਲਦਾ ਕਿਵੇਂ ਹੈ? ਫਾਸ਼ਾਂ ਦੇ ਮੁਤਾਬਕ ਹੈ ਨਾ, ਅੰਤ ਮਤਾ ਸੋਈ ਗਤਾ। ਅਗਰ ਮਾਇਆ ਜੋੜੀ ਹੈ ਉੱਧਰ ਖਿਆਲ ਹੈ, ਅੰਤ ਕਾਲ ਜੋ ਲੱਛਮੀ ਸਿਮਰੇ, ਐਸੀ ਚਿੰਤਾ ਮੈਂ ਜੋ ਮਰੇ, ਸਰਪ ਜੂਨ ਵੱਲ ਵੱਲ ਉਤਰੇ, ਸੱਪ ਦੀ ਜੂਨੀ ਦੇਵੀ ਮਿਲ ਗਈ, ਬਿਠਾ ਤਾ, ਬੈਠ ਜਾ। ਅੰਤਕਾਲ ਜੋ ਲੜਕੇ ਸਿਮਰੇ, ਅੰਤਕਾਲ ਜੋ ਮੰਦਰ ਸਿਮਰੇ, ਐਸੀ ਚਿੰਤਾ ਮੈਂ ਜੋ ਮਰੇ, ਪ੍ਰੇਤ ਜੂਨ ਵੱਲ ਵੱਲ ਉਤਰੇ। ਘਰ ਘਰ ਬਾਬੇ ਦੀ ਮੜੀਆਂ ਨੇ, ਖੇਤਾਂ 'ਚ ਮੜੀਆਂ ਬਣਾਈਆਂ ਪਈਆਂ ਨੇ। ਐਂ ਚੁਰਾਸੀ ਧੱਕੇ ਖਾਂਦਾ। ਤਾਂ ਸਰਪੰਚ ਸਾਹਿਬ ਠੀਕ ਹੈ, ਧੱਕੇ ਖਾਂਦਾ। ਛੁਟਕਾਰੇ ਲੱਗੇ ਹੁਣ ਖਿਆਲ ਹੀ ਨਹੀਂ, ਬਾਹਰਲਾ ਸਾਰਾ ਖਿਆਲ ਹੈ। ਇਹ ਛੁਟਕਾਰੇ ਵਾਲਾ ਕਿਸੇ ਨੂੰ ਖਿਆਲ ਹੀ ਨਹੀਂ, ਇਹ ਵੀ ਕਰਨਾ। ਹਾਂ ਹਾਂ, ਦੀਨ ਤਨ ਗੁਜ਼ਾਰੋ ਫਕੀਰ ਗੁਜ਼ਾਰ ਗੁਜ਼ਾਰ ਕਰ, ਦੀਨ ਤਨ ਸਭ ਨਾ। ਗੁਰੂ ਅਮਰਦਾਸ ਦੇ ਲੱਤਾਂ ਮਾਰੀਆਂ, ਉਹ ਸਭ ਕੁਛ ਕਰ ਸਕਦੇ। ਸੰਗਤ ਨਹੀਂ ਸੁਣਨਾ, ਪਿੱਛੇ ਜਾਣਦੇ ਸੀ ਕਿਉਂ ਸਿਆਪੇ 'ਚ ਪਈਏ ਪਰੇ ਹੋਵੇ, ਗੁਜ਼ਾਰ ਕੇ ਗਏ ਨੇ ਸਭ ਇਸੇ ਤਰ੍ਹਾਂ। ਹਾਂ ਹਾਂਜੀ, ਨਿਤੰਦਾ ਇਨਸਾਨੀ ਜਾਮ ਮਿਲਿਆ ਸੀ, ਜਿਹੜੇ ਪਾਪਾਂ 'ਚ ਗੁਜ਼ਾਰ ਗਏ, ਵਿਸ਼ਵਕਾਰਾਂ 'ਚ ਗੁਜ਼ਾਰ ਗਏ, ਆਪਣੀ ਸਵਸਰੂਪੀ ਪੂੰਜੀ ਗੁੰਮ ਕਰ ਗਏ। ਸੋਚੋ ਉਹਨਾਂ ਨੂੰ ਫਿਰ ਐਂ ਕਹੁੰਦਾ ਜਿਵੇਂ ਬੱਕਰੇ ਨੂੰ ਕਹੁੰਦੇ ਨੇ ਕਸਾਈ, ਤੇ ਜਮਦੂਤ ਪਕੜ ਕੇ ਲੈ ਜਾਂਦੇ ਨੇ ਧਰਮਰਾਜ ਕੋਲ। ਉਹ ਮੈਜਿਸਟ੍ਰੇਟ ਹੈ, ਫੈਸਲਾ ਕਰਦਾ ਹੈ ਕਰਮਾਂ ਦੇ ਹਿਸਾਬ ਨਾਲ। ਜਿਹਨੇ ਬੁਰੇ ਕਰਮ ਕੀਤੇ ਸਿੱਧਾ ਨਰਕਾਂ 'ਚ, ਜੇ ਕੋਈ ਚੰਗੇ ਆ ਕੋਈ ਮਾੜਿਆ ਕਿਸੇ ਇਨਸਾਨੀ ਜਿਵੇਂ ਜਾਂ ਕਿਸੇ ਹੋਰ ਜੀਵਨ 'ਚ, ਜੇ ਚੰਗੇ ਜਿਹਨੇ ਸੁਰਗਾਂ 'ਚ ਭੇਜਤਾ। ਇਸ ਤਰ੍ਹਾਂ ਹੀ ਆ, ਲੱਖਾਂ ਮੰਗੇ ਬਾਣੀਆਂ, ਉਹ ਪੈਸੇ ਕਿੱਥੇ ਖਰਚ ਕੀਤਾ? ਇੱਥੇ ਗੌਰਮੈਂਟ ਹੈ, ਕਿਸੇ ਅਫਸਰ ਨੂੰ ਪੈਸੇ ਦਿੰਦੀ ਹੈ ਵੀ ਆਹ ਨਹਿਰ ਕੱਢਣੀ ਆ, ਫਲਾਣਾ ਕਰਨਾ, ਉਹ ਸਭ ਮੰਗਦੇ ਆ, ਕਿੱਥੇ ਖਰਚ ਕੀਤੇ ਬਾਈ? ਜੇ ਪੂੰਜੀ ਨੂੰ ਖਰਾਬ ਕਰ ਦੇਣਾ, ਨੌਕਰੀ ਤੇ ਹਟਾ ਦੇਣਾ, ਜੇਲ੍ਹਾਂ 'ਚ ਪਾ ਦੇਣਾ। ਸੋਚ ਲਓ, ਹਿਸਾਬ ਸਾਰੇ ਮੰਗਦੇ ਨੇ, ਬਾਣੀ ਵੀ ਰੱਖਦੇ ਨੇ,
ਇਹ ਵੀ ਸਾਰੇ ਸਾਹਿਬ ਉਹ ਵੀ ਮੰਗਦੇ ਨੇ ਸਾਹਿਬ ਮੈਸੇ ਧੱਕੇ ਖਾਂਦਾ ਫਿਰ ਲੱਖਾਂ ਮੰਗੇ ਪਾਣੀਆਂ ਇਹ ਸੌ ਸੌ ਰੁਪਈ ਪੂੰਜੀ ਮਿਲੀ ਸੀ ਕਿੱਥੇ ਖਰਾਬ ਕੀਤੀ ਹੈ ਕਿੱਥੇ ਖਰਚ ਕੀਤੀ ਕਦਰ ਨਹੀਂ ਦਸ ਰੁਪਏ ਗਿਰ ਜਾਣ ਕਿੰਨਾ ਫਿਕਰ ਬਣਦਾ ਕਹਿ ਦਿਨ ਕਿੱਥੇ ਗਿਰੇ ਸੋਚ ਲਾ ਕਿਵੇਂ ਗਿਰੇ ਇੱਕ ਇੱਕ ਸਵਾਸ ਦੀ ਕੀਮਤ ਤਰਲੋਕੀ ਜਿੰਨੀ ਹੈ ਕਦਰ ਨਹੀਂ ਕਹਿਤਾ ਹੂੰ ਕਹਿ ਜਾ ਤੂੰ ਕਹਾ ਵਜਾਉਂ ਢੋਲ ਸਵਾਸਾ ਖਾਲੀ ਜਾਤਾ ਤਿੰਨ ਲੋਕ ਕਾ ਮੂਰਖ ਵੀ ਸਭ ਨੇ ਕਿਹਾ ਇੱਕ ਸਵਾਸ ਦੀ ਕੀਮਤ ਤਰਲੋਕੀ ਜਿੰਨੀ ਚੌਵੀ ਹਜ਼ਾਰ ਤਰਲੋਕੀਆਂ ਰੋਜ਼ ਦੇ ਗੁੰਮ ਕਰਦਾ ਕਿਸੇ ਨੂੰ ਖਿਆਲ ਹੈ ਦੇਖ ਲਓ ਬਾਈ ਬਸ ਯਾਦ ਹੀ ਨਹੀਂ ਹਾਂ ਹਾਂਜੀ ਪਾਪ ਕਰੇ ਦੜ ਸਰ ਪਰ ਮੂਠੇ ਇਹ ਵਾਕਸੀ ਛੁਟਕਾਰੇ ਦਾ ਕੀ ਰਹਿੰਦੇ ਨੇ ਜਿਹਨੇ ਸੁਣਿਆ ਸੁਣਿਆ ਨਹੀਂ ਤਾਂ ਬਸ ਕਮਨੇ ਕਿੰਨੇ ਮਾਮੇ ਬਣੇ ਪਰ ਮਾਮੀਆਂ ਬਣੀਆਂ ਭਰਜਾਈਆਂ ਬਣੀਆਂ ਭੈਣਾਂ ਬਣੀਆਂ ਬਸ ਇਸ ਤਰ੍ਹਾਂ ਹੀ ਹੈ ਹਾਂ ਬੋਲੀ ਭੈਣ ਉਹ ਹਾਂ ਭੈਣ ਭੈਣਾਂ ਤੋਂ ਭਰਜਾਈਆਂ ਬਸ ਉਹ ਬੋਲ ਬਾਕੀ ਨਾ ਹਾਂ ਦੇਖੋ ਕਿੰਨੇ ਖਬਰ ਕਿੱਥੇ ਕਦੇ ਕੁਛ ਕਦੇ ਕੁਛ ਹਾਂ ਕੀ ਦੇਖਿਆ ਸੀ ਉੱਥੇ ਅਸੀਂ ਲਖਨਊ ਜਾਂਦੇ ਹਾਂ ਕਈ ਦਫ਼ ਗਏ ਹਾਂ ਸ਼ਮਸ਼ਾਨ ਭੂਮੀ ਆ ਉੱਥੇ ਗੋਮਤੀ ਨਦੀ ਦੇ ਕਿਨਾਰੇ ਉੱਥੇ ਇੱਕ ਬਸ ਆ ਥੋੜ੍ਹੇ ਛੋਟੇ ਜਿਹੇ ਥੋੜ੍ਹਾ ਜਿਹਾ ਉਹ ਦੇਖਿਆ ਪਿੱਛੇ ਜਦ ਅਸੀਂ ਗਏ ਉੱਥੇ ਛੱਤ ਵੀ ਸੀ ਇੱਕ ਬੱਚੇ ਦੀ ਤਸਵੀਰ ਵੀ ਸੀ ਪੁੱਛਿਆ ਕਹਿਣ ਲੱਗਿਆ ਕਿਸੇ ਬੀਬੀ ਦੇ ਬੱਚਾ ਹੋਇਆ ਉਸ ਵਕਤ ਮਰ ਗਈ ਬਾਪ ਨੇ ਉਹਨੂੰ ਪਾਲਿਆ ਦਸੰਬਰ 'ਚ ਹੋਇਆ ਅਗਲੇ ਦਸੰਬਰ ਤੋਂ ਬਾਅਦ ਫਰਵਰੀ 'ਚ ਮਰ ਗਿਆ 14 ਮਹੀਨੇ ਦਾ ਉੱਥੇ ਜੋ ਸੰਸਕਾਰ ਕਰਨਾ ਸੀ ਕਰਤਾ ਤਾ ਉਹ ਥੋੜ੍ਹਾ ਜਿਹਾ ਬਣਾਤਾ ਬਾਅਦ 'ਚ ਸ਼ਾਦੀ ਵੀ ਕਰਾ ਲਈ ਬੱਚੇ ਵੀ ਹੋ ਗਏ ਦੁਕਾਨਦਾਰ ਨੇ 10-15 ਦਿਨ ਆਉਂਦਾ ਰੋ ਪਿੱਟ ਕੇ ਚਲੇ ਜਾਂਦਾ ਪੁਜਾਰੀ ਨੂੰ ਕੁਛ ਦੇ ਜਾਂਦਾ ਦੀਵੇ ਬੱਤੀ ਵਾਸਤੇ ਕੁਝ 20 ਸਾਲ ਹੋ ਗਏ ਬੋਲੋ ਉਹ ਬੱਚੇ ਪਿੱਛੇ ਕੀ ਦੇਖਿਆ ਉਹ ਇੰਨਾ ਖਲੋਥੜਾ ਦੇਖਿਆ ਔਰ ਕੀ ਦੇਖਿਆ ਮਤਲਬ ਉਹਦਾ ਹਮ ਫਿਰ ਮਰ ਕੇ ਕਿੱਥੇ ਜਾਊ ਉਹਦਾ ਉਸ ਖਿਆਲ ਉੱਥੇ ਜਾਊ ਜਿੱਥੇ ਉਹ ਆ ਜਾਂ ਸਤਮ ਬਸ ਬਸ ਅਸੀਂ ਧੱਕੇ ਖਾਂਦੀ ਦੁਨੀਆਂ ਸਾਰੀ ਹਮ ਦੇਖ ਲਓ ਲੈਣੇ ਦੇਣੇ ਬਸ ਇੰਨੇ ਸੀ ਉਹਦੇ ਮੁੱਕ ਗਏ ਬੀਬੀ ਸੀ ਉਹਦੇ ਬੱਚਾ ਹੋਇਆ ਉਸ ਵਕਤ ਮਰ ਗਏ ਥੋੜ੍ਹੀ ਦੇਰ ਬਾਅਦ ਹੀ ਪਹਿਲਾਂ ਤਾਂ ਥੋੜ੍ਹੀ ਜਿਹੀ ਘਬਰਾਈ ਫਿਰ ਆਪਣਾ ਬ੍ਰਹਿਮਣ ਸੀ ਸਿਮਰਨ ਕਰਨ ਲੱਗੇ ਕਹਿੰਦੇ ਜਦੋਂ ਗਿਆ ਤਾਂ ਗਿਆ ਚੱਲ ਖੜਾ ਛੁੱਟ ਗਿਆ ਬੋਲੋ ਬਾਈ ਫਿਰ ਆਉਣਾ ਵਾਪਸ ਰੋਈ ਜਾਓ ਪਿੱਟੀ ਜਾਓ ਆਊਗਾ ਵਾਪਸ ਹਾਂ ਬਸ ਐਵੇਂ ਸਿਆ ਪਈ ਪਈ ਹੈ ਦੁਨੀਆ ਹਾਂ ਨਾ ਪੈਣਾ ਪਰ ਜਾਈਆਂ ਨਾ ਸੇ ਸੱਚਾ ਸਾਕ ਨ ਟੁੱਟਈ ਗੁਰੂ ਮੇਲ ਸਹੀ ਇੱਕ ਸਤਿਗੁਰ ਸੱਚਾ ਹੈ ਜਾਂ ਉਹਦੇ ਫਕੀਰ ਜਿਹੜੇ ਦਰਗਾਹ ਜਾਂਦੇ ਨੇ ਲੈ ਕੇ ਜਾਂਦੇ ਨੇ ਬਸ ਨਾਨਕ ਕਿਚਣ ਸ ਤੋੜ ਟੋਣ ਸੱਜਣ ਸੰਤ ਪੱਕਿਆਂ ਉਹ ਜਿਹਨੇ ਪਿਛੜੇ ਮੋਇਨੇ ਚ ਅਸੀਂ ਛੋੜ ਸੱਜਣ ਸਹੀ ਨਾਲ ਮੈਂ ਚੱਲਦੇ ਨਾਲ ਚਲਾਨ ਜਿੱਥੇ ਲੱਖਾਂ ਮੰਗੀ ਤਿੱਥੇ ਖੜੇ ਦੇ ਸਨ ਬਾਕੀ ਕੋਈ ਸਾਥੀ ਨਹੀਂ ਇਹਦਾ ਲੈਣੇ ਦੇਣੇ ਸੰਬੰਧ ਨਾ ਕਿਤੇ ਦੇਣਾ ਕਿਤੇ ਲੈਣਾ ਬਸ ਮੁੱਕਿਆ ਖਤਮ ਸੱਚਾ ਸਾਕ ਨ ਟੁੱਟਈ ਗੁਰੂ ਮੇਲ ਸਹੀਆ ਬਲਿਹਾਰੀ ਗੁਰੂ ਆਪਣੇ ਸਦ ਬਲਿਹਾਰੇ ਜਾਓ ਗੁਰ ਬਿਨ ਏਤਾ ਭਵ ਥਕੀ ਗੁਰ ਫਿਰ ਕਿੰਨੀਆਂ ਫੁੱਫੀਆਂ ਹੋਈਆਂ ਕਿੰਨੇ ਮਾਮੇ ਹੋਈਆਂ ਕਿੰਨੇ ਕਿੰਨੇ ਹੋਏ ਬੋਲ ਹਾਂ ਮਾਸੀਆਂ ਹੋਈਆਂ ਹਾਂ ਆਵਣ ਪੰਜਣ ਨਾ ਰਹਿਣ ਪੂਰ
दरिया ते खड़े होंगे आदमी चढ़न वास्ते, इधर गल्ला करके प्यार पालन में चले, जब गांह निकले तो एक किधर चले किधर गया, बस खत्म। हाँ साडा आवण वंजान ना रहन, लेने देने मकाने तीन तन गुजारे, जब तक मुकदे नहीं अगे जा नहीं सकता। हाँ पूरे परे बजिया दरबार छड़ के गए, लेने देने मुके ने फिर फंस गए, वो की फायदा है। हाँ गल यही गल कीमती एडी है, असी गुरु ग्रंथ साहिब मत्था टेकते हैं, जो दो हिस्से होने फिर तो नहीं टेकते, एक एक लफ्ज मत्था टेकन का, पर कदर नहीं, पढ़े पढ़े परे हो गए है कदर नहीं है। हाँ हाँ हम ग्रंथ न पूछ लो, होर न पूछ लो, पढ़ते ने पाठी पढ़ते ने, कद ख्याल किया भी की कहती है बाणी, बोलो भाई कैसे भाई किता ख्याल है या की कहती है, दो लाख भी चंगी तरह प्रेरणा पढ़े वो तो बेचारे तो कदर पैंदी है। हाँ दरिया से पीड़ होंगी है, बस आए गए हाँ। रंग रंगावलो सखी हमारो कन, हाँ सखी हमारो कन सच भी छोड़ा सच्चे साथी याद नहीं या झूठे ने प्यार पाया कल ने छड़ जाना। हाँ सब हाँ। मुबारक चाहे बचपन है चाहे बुढ़ापा है चाहे जवानी है जब सच्चे मालक की भगती च लग जाए हां वो तो चंगी है बस। हां सफेद उत्ती चीज अंदर है फिरता बाहर है, सब कुछ कर में बाहर ना ही बाहर टोले सो परम पुनाही, इसका अंदर सब कुछ वैसे खंड मंडल पाताला, इसके अंदर जगजीवन दाता वैसे सबने करे पतवाला, किसी ख्याल है भी अंदर है उधर नर्दक उधर नर्दक उधर नर्दक उधर नर्दक, इसके अंदर नौ खंड पृथ्वी हर पट बात सारा, इसके अंदर ब्रह्मा विष्णु महेश सब कुछ संसारा सच्चे आप खेरे चाहे भगवान को सारा, अब तू अंदर तू नजारा कोई जानने का जानना हारा, या गठ पितर बण और बस्ती आई में झाड़ फहारा बण बस्ती थे अंदर ने, यागट पितर बाग बगीचा यही में सिंचनारा, यागट पितर सूर्य चंदा यही में नौ लगतारा, यागट पितर काशी मथुरा यही में गढ़ गरनारा, काशी मथुरा भी अंदर है, मीरा कहती मैं देखी है, अमृतसर दे अंदर है, वो प्राग दे अंदर है, ये नकलां ने ईड़ा पिंगला और सुखना तीन वसिक ठाई बैणी संगम ते प्राग मनमंजन कहते हैं, वो प्राग है ये नकल है, का अंदर अमृतसर सच्चा मन पीवे पाए सफाई हो, अंत नवा अमृतसर नाया सदा सुचे साथ समाए, हाँ सोच लो यागत भीतर देवी देवा यही में ठाकुर द्वारा कृष्ण भगवान ने विराट स्वरूप दिखाया देवी देवते अंदर दिखाया, यागत भीतर तीन लोक है यही में सृजन आ रहा, क्या एक भी सुनो अब तो यही में गुरु हमारा गुरु भी अंदर है, सब कुछ अंदर है,
कोई चीज ऐसी नहीं, दोस्त भी अंदर ने, दुश्मन भी अंदर ने, नगरी है भी। नगर नगर है निको बिच सौदा, हर रस कीजिए, हर रस का सौदा करना से बहरले सारे सौदे किते, हर रस का किसी ने ना किया। हाँ हाँ जी राजस्थान जाओ उ विष्णु मुसलमान की करते ने, जो कोई मर जाए उसे दब देंगे, लकड़ी तो है नहीं, बागड़ जाओ कहते ने दो सिर ते बद पानी लाया तो पाप है। जल की जल केड़ा मल, पानी मिलता नहीं पीण, जड़ भी है केड़ी मैल है खेच, मैला ही पी लेंगे। अपने पंजाब खूब नहाओ, इधर नहाओ, नहाते बगैर नहीं तो लकड़ी फूक दो। इन्हू पकड़ लिया, पेखा नु पकड़ लिया, असली चीज छड़ के मन नु मारना सी, काल दे दायरे च निकलना सी, मन नाल लड़ाई करनी सी, मन नाल झगड़ा, मन नाल सत, मन जीते जग जीत। गुरु गोबिंद सिंह ने भेखा इन्नी काट की जो कोई ठिकाना नहीं, बस इस तरह आएगी सारी दुनिया आए। हाँ पढ़ भाई, आ तो छड़ दे, आप पढ़ के फिर आप पढ़ने। हाँ सुनो भाई, पढ़ते भी नहीं, पहले विचार दे कोई, बस ऊपर ऊपर रह गए सारे, दिखावा दिखावा। हाँ जिन्हें वड्डे वड्डे सच्चे ज्ञानी अते महात्मा होए हन, उन्हां सबना ने इन्हां पखंडियां दी असलियत नूं जाणिया पर जहर ना कीता अते उन्हां दा पर्दा ना उठाया। पर हुण असी साफ तौर ते जहर करदे हां कि अजिहे दिखावे दे कम्मां विच फुलके वी मन नूं ना लाओ। इह अकाल उसत दे विच है। हां अगे। हां इन्हां नाल मालक नहीं मिलदा। फिर विचित्र नाटक विच लोकां नूं हिदायत करदे हन कि ऐ लोको इह गल चंगी तरह समझ लिओ कि जेड़े लोक शरीर ते बनावटी भेस धारदे हन अजिहे पखंडियां नूं मालक नहीं मिलदा। जेड़े लोक पखंड दे कर्म करदे हन करके दिखाउंदे हन उन्हां नूं परलोक विच मुक्ति नहीं मिलदी। इस विच कोई शक नहीं कि इस दुनिया विच उन्हां दी जिंदगी दे दिन चंगे लग जांदे हन क्योंकि उन्हां दे बाहर मुखी स्वांग नूं देख के वड्डे वड्डे राजे महाराजे भी पूजन लग जांदे हन। इन्हां स्वांगां विच मालक नहीं मिलदा चाहे कोई किते भी खोजदा फिरे। जिन्हां ने अपने मन नूं काबू कीता है उन्हां ने ही सच्चे सतगुरु अते पारब्रह्म नूं जाणिया है। जे जे पेख सो तनमे तारे ते प्रभ जन कछु के ने विचारे, समझ लेओ सब जनमन माही बिम्बन में परमेश्वर नाही। जे जे कर्म कर डिम्ब दिखाई तिन पर लोगन मेंगत नाही। जीवत चलत जगत के काजा स्वांगन देख कर पूजत राजा, स्वांगन में परमेश्वर नाही खोज फिरे सब सब ही को काही। अपनो मन कर मैं जी आना पार ब्रह्म को तिनी पछाना। फकीर ना गल्ला तक नहीं मिलदे, ओ कहे जिथे जिथे तू हन ओकने रह सा छुटकारे का बंदा बस कर, वो भुलेगा बस अन्ने च खुश ने। मन काबू कर, किसी पेच रह, किसी मुकाम च रह, किसी मजहब च रह, जो मर्जी कर पर ये काम कर, उन्हें जाता ना कोई तलक नहीं। हाँ इस सोसाइटी च भी गुजारना पैंदा, ये भी गुजारो पर सा छुटकारे का बंदा बस कर, जो असली चीज है। पतान कुके पातनी बन
ਬਣਦੇ ਆ ਪੱਤਲ ਤੇ ਖੜੇ ਹੁੰਦੇ ਨੇ ਮੱਲਾ ਕਹਿੰਦੇ ਆਹ ਵੀ ਜਿਹਨੇ ਜਾਣਾ ਛੇਤੀ ਕਰੋ ਜੇ ਫਿਰ ਅਸੀਂ ਚਲੇ ਗਏ ਫਿਰ ਪਤਾ ਨੀ ਕਿਸ ਵਕਤ ਆਵੇ ਜਹਾਜ਼ ਉਹ ਵੀ ਕਹਿੰਦੇ ਜਲਦੀ ਕਰੋ ਜਿਹਨੇ ਜਾਣਾ ਹਾਏ ਹਾਏ ਸੰਤਾਂ ਨੇ ਚਲੋ ਨਿਕਲੋ ਇੱਥੋਂ ਜਿਨ ਤੁਮ ਭੇਜੇ ਤਿੰਨੀ ਬੁਲਾਏ ਸੁਖ ਸਹਿ ਸੇਤੀ ਕਰਾਓ ਆਨੰਦ ਮੰਗਲ ਗਾਓ ਸਹਿਜ ਤੁਮ ਨਿਚਲ ਰਾਜ ਕਮਾਓ ਜਿਹਨੇ ਤੁਹਾਨੂੰ ਭੇਜਿਆ ਮੈਂ ਉਹਦਾ ਸੁਨੇਹਾ ਲੈ ਕੇ ਆਇਆ ਚਲੋ ਆਪਣੇ ਦੇਸ਼ ਸਹਿਜ ਅਵਸਥਾ ਚ ਇੱਥੇ ਠੇਕੇ ਲਈ ਬੈਠਾ ਮਤਲਬ ਹਾਂ ਮਦ ਕਰੂ ਸਕੂਲ ਜਾਂਦਾ ਬੱਚਾ ਲੇਟ ਹੋ ਗਿਆ ਜੇ ਖੜ ਕੇ ਕਹੇ ਹੈ ਰੱਬਾ ਮੈਨੂੰ ਬਚਾ ਹੈ ਰੱਬਾ ਮੈਨੂੰ ਫਿਰ ਪਹੁੰਚ ਜੂਗਾ ਜੇ ਚੰਗੀ ਤਰ੍ਹਾਂ ਕਦਮ ਚੱਕੇ ਤਾਂ ਸਤਿਗੁਰ ਵੀ ਧੱਕਾ ਮਾੜਾ ਮੋਟਾ ਮਾਰ ਦੇ ਕਰਦਾ ਹੀ ਨੀ ਤੁਰਦਾ ਹੀ ਨੀ ਇਸ ਪਾਸੇ ਪਾਰਟੀ ਕਰਕੇ ਛੁਟਕਾਰਾ ਕਰ ਗਏ ਇੱਕ ਲੱਗੇ ਪਏ ਨੇ ਇੱਕ ਸਲਾਹ ਹੀ ਕਰ ਦਿੰਦੇ ਜੇ ਹੈ ਹਾਂ ਇੱਕ ਲੱਗ ਗਏ ਇੱਕ ਪਾਰੇ ਪਰ ਨਾਲ ਜਿੰਨੀ ਸੱਚ ਬਣਜੀਆ ਜਿੰਨੀ ਸੱਚ ਬਣ ਇਹ ਵਕਤ ਸੀ ਇੱਥੇ ਲੱਖਾਂ ਆਏ ਲੱਖਾਂ ਗਏ ਇਹਨਾਂ ਨੂੰ ਗੁਜ਼ਾਰੋ ਚੰਗੀਆਂ ਚ ਮਾੜੇ ਆ ਕਿਤੇ ਦੇਣਾ ਕਿਤੇ ਲੈਣਾ ਕਿਹਨੂੰ ਗਾਲਾਂ ਕੱਢੀਆਂ ਤੇ ਗਾਲਾਂ ਖਾਣੀਆਂ ਨੇ ਇੱਕ ਮੁੰਡੇ ਨੇ ਬਾਪ ਨੂੰ ਮਾਰਿਆ ਕਹਿਣ ਲੱਗਿਆ ਮੈਂ ਸੀ ਮੁਸਲਮਾਨ ਮੈਂ ਤੈਨੂੰ ਬਥੇਰਾ ਕਿਹਾ ਵੀ ਮੈਨੂੰ ਨਾ ਮਾਰ ਮੈਂ ਕੁਝ ਨੀ ਪਕਾੜਿਆ ਤੂੰ ਮੈਨੂੰ ਮੰਨਣਾ ਹਟਿਆ ਮੈਨੂੰ ਮਾਰਿਆ ਹੁਣ ਮੈਂ ਬਦਲ ਲੈਣ ਵਾਸਤੇ ਤੇਰਾ ਮੁੰਡਾ ਬਣ ਕੇ ਤੈਨੂੰ ਮਾਰਨ ਲੱਗਿਆ ਬਸ ਇਹੀ ਚੱਲਦਾ ਕੰਮ ਅਸਲ ਨੇ ਕਿਸਾਈ ਵਾਲੀ ਗੱਲ ਪੜ੍ਹਦੇ ਵੀ ਹਾਂ ਚਲੋ ਉਹੀ ਸ਼ਬਦ ਹਾਂ ਅਗਲਾ ਇਹ ਵਕਤ ਸੀ ਛੁਟਕਾਰੇ ਦਾ ਜਿਹੜੇ ਪਾਪਾਂ 'ਚ ਗੁਜ਼ਾਰ ਜਾਂਦੇ ਨੇ ਬਸ ਫਿਰ ਨਰਕਾਂ 'ਚ ਕਿਸੇ ਨੂੰ ਕਿਤੇ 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 ਬਸ ਸੱਤ ਸੱਤ ਰੁਪਈ ਪੰਜੀਲ ਮਿਲੀ ਸੀ ਅਸੀਂ ਬਰਬਾਦ ਕਰਕੇ ਸਭ ਚਲੇ ਗਏ ਹੈ ਹਾਂ ਇਹ ਮਿਲੀ ਸੀ ਛੁਟਕਾਰੇ ਵਾਸਤੇ ਹੋਰ ਕੋਈ ਜਨਮੇ ਨਹੀਂ ਹਾਂ ਹਾਂਜੀ ਪਾਪ ਕਰੇ ਦ੍ਰਿੜ ਸਰ ਪਰ ਮੂਠੇ ਪਾਪ ਕਰੇ ਦ੍ਰਿੜ ਸਰ ਪਰ ਕਿਤੇ ਤੇ ਥੰਮਣ ਲਾਇਆ ਜਾਂਦਾ ਹੈ ਕੁੰਭੀ ਨਰਕਾ ਘੜੇ ਦੀ ਸ਼ਕਲ ਦਾ ਉਹਦੇ ਚ ਪਾਉਂਦੇ ਨੇ ਅਤਿ ਬਦੂਦਾਰ ਚੀਜ਼ਾਂ ਨੇ ਜਿਵੇਂ ਟੱਟੀ ਪਿਸ਼ਾਬ ਹੁੰਦਾ ਸਿਰ ਤੇ ਜਮਦੂਤ ਖੜੇ ਨੇ ਉਹ ਸਿਰ ਬਾਹਰ ਕੱਢਦਾ ਹੈ ਉੱਪਰ ਜੁੱਤੀਆਂ ਮਾਰ ਚੱਲ ਅੰਦਰ ਲਿਖਿਆ ਪਿਆ ਸਾਰੇ ਫਕੀਰਾਂ ਦੇਖ ਦੇਖ ਕੇ ਲਿਖਿਆ ਪੁਨਾਲ ਸਾਹਿਬ ਨੇ ਲਿਖਿਆ ਤੱਤੇ ਥੰਮਣ ਲਾਏ ਜਾਂਦੇ ਨੇ ਹੋਰ ਹੈ ਹੋਰ ਫਕੀਰਾਂ ਨੇ ਲਿਖਿਆ ਦੇਖਿਆ ਉਹਨਾਂ ਨੇ ਤਸੱਲੀ ਕੀਤੀ ਤਾਂ ਲਿਖਿਆ ਐਵੇਂ ਨਹੀਂ ਕੋਰਨਰਕ ਹੈ ਉੱਥੇ ਨੂੰ ਜਨਮ ਦਿੰਦੇ ਨੇ ਫਿਰ ਫਿਰ ਸ਼ੀਰ ਦਿੰਦੇ ਨੇ ਫਿਰ ਸਾੜਦੇ ਨੇ ਫਿਰ ਦਿੰਦੇ ਨੇ ਫਿਰ ਸਾੜਦੇ ਨੇ ਬਸ ਇਹ ਹਾਲ ਹੈ ਜਿਵੇਂ ਇੱਥੇ ਕਰਦੇ ਨੇ ਪੁਲਿਸ ਵਾਲੇ ਕਰਦੇ ਨੇ ਸਜ਼ਾ ਦਿੰਦੇ ਨਹੀਂ ਮੈਜਿਸਟ੍ਰੇਟ ਵਗੈਰਾ ਐਂ ਸਜ਼ਾ ਇੱਥੇ ਵੀ ਇਹੀ ਹਾਲ ਹੈ ਇਹ ਨਕਲ ਹੈ ਸਾਰੀ ਇਹ ਤਾਂ ਕੁਝ ਵੀ ਨਹੀਂ ਜਿਹੜੇ ਉੱਥੇ ਆਏ
ਕੀਤਾ ਬਾਲ ਬੱਚੇ ਖਾਣਗੇ ਅਸੀਂ ਐਂ ਕਰਾਂਗੇ ਉਹ ਕਰਾਂਗੇ ਹੁਣ ਕੌਣ ਸਾਥੀ ਹੋਵੇ ਸੋਚੋ ਬਲਕਿ ਉਸ ਵੇਲੇ ਉਹਦੀ ਚਰਨ ਬਣੀ ਹੁੰਦੀ ਹੈ ਜੇ ਨਵਾਣੀ ਕੱਢੀ ਹੱਡਾਂ ਕੋ ਕੁੜਕਾਏ ਚਿਹਰਾ ਕਾਲਾ ਪੀੜਾ ਹੋ ਜਾਂਦਾ ਉਹਦੇ ਘਰ ਵਾਲਾ ਇੱਦਾਂ ਕਿਤੇ ਕੁਛ ਰੱਖਿਆ ਤਾਂ ਦੱਸ ਜਾ ਹੋਰ ਸਭ ਨਿਆਣੇ ਕਿਉਂ ਪੜਨਗੇ ਦੇਖ ਲੋ ਹਾਏ ਹਾਏ ਪੜ੍ਹਦੇ ਵੀ ਹੈ ਭਾਦੋ ਪਰ ਪੁਰਾਣੀਆਂ ਦੇਖੋ ਪੜ੍ਹਦੇ ਹਾਂ ਬਸ ਪੜ੍ਹ ਕੇ ਪਰੇ ਹੋ ਗਏ ਕਹਿੰਦੀ ਕੀ ਭਾਦੋ ਹਾਏ ਹਾਏ ਹਾਂ ਹਾਂਜੀ ਸੰਗ ਨਾ ਕੋ ਭਇਆ ਦੇਵਾ ਮਾਲੇ ਕੀ ਜਾਣਾ ਆਪਣਾ ਤਨ ਵੀ ਨਹੀਂ ਜਾਂਦਾ ਜੋ ਤਨ ਉਪਜਾ ਸੰਗ ਹੀ ਸੋ ਵੀ ਸੰਗ ਨਾ ਹੋਇਆ ਹਾਂ ਹਾਂਜੀ ਕਿਆ ਹੋ ਗਿਆ ਕਰਨ ਕਰੀ ਕਰਨ ਕਰੀ ਹੈ ਹੈ ਹਾਂ ਸੰਗ ਨਾ ਕੋਈ ਭਇਆ ਕਿਹੜਾ ਕੋਈ ਸਾਥੀ ਨੀ ਹੁਣ ਤਿਲ ਪੀੜੇ ਜਿਉਂ ਕਾਣੀਆਂ ਫਿਰਾ ਹਾਲ ਹੁੰਦਾ ਹੈ ਹਾਏ ਮਸਤੀ ਚ ਸਭ ਹਾਂ ਹਾਂ ਤਿਲ ਪੀੜੇ ਕਰੇ
खुश लेंदा वस्तु पराई, खुश खुश लेंदा वस्तु पराई। देख सुने तेरे खुश हुंदा है, है। ना पता ही नहीं मिलता हमें कोई देखता है। एक शहर का ठेकेदार सी, किसी ने सुनाया कहन लग्या जैसे मौत आई बड़ा तकलीफ। पूछा भी ये की कहना होना ही सी, क्यों कहना साढ़े किसी बच्चे दे पेशाब का तुबका भी बाहर नहीं गया, सब शराबा च गया। बोलो मुंह दस है हाल है साडा। हाँ खुश खुश लेंदा वस्तु पराई, खुश खुश लेंदा वस्तु पराई। देख सुने तेरे नाल माल देखता है, तेन ख्याल है भी देखता है, कोई देखता था नहीं कहना अगला कहना वो तो देखता ना है। कहना हूं तो लोग तो खाते पे हैं, गाह अगला पता की होगू नहीं है, याद है कि नहीं। हाँ बस पढ़ के परे हो गए। हाँ दुनिया लव पाया खाते अंतर जम जम मरे मरे फिर दम में, जम जम मरे ओ मरे फिर दम में। बहुत सजाए पया देश रंग में, बहुत सजाए पया देश रंग बाबा जमदा मरदा हमने सुनाया सी धरतराष्ट्र। इसे छे जन्म पिछे कर्म किया भुगतता पिया, इसे तरह ही है बार बार जमदा मरदा, कद किस चोरी कद किस कद किस लेखा मुकाना, कद किस का लेखा मुकाना, बस इस तक खाता पिया। जम जम मरे मरे फिर जमे, बहुत सजा पाया देश लम्बे लम्मा कम है। कितने 106 जन्म पिछे, कितने द्वापर कितने त्रेता, जब पूछना पे उन्होंने ताकत बोलो एडी एडी ताकत एडा खेल है पता कोई नहीं है, है। जब तक त्रिलोकी के पार सतगुर कोल नहीं जाते जब तक नहीं। रोज पढ़ते हैं आनंद दया मेरी माया सतगुरू पाया सहज सिद्धि मन वजियां बधाइया राग रतन परिवार पर शब्द का बनाइया सहज वास्ते पहुंचे उत्थे सतगुरु मिले उत्थे दे सुख का देश है बाकी नहीं, उत्थे सुख मिले मैं पढ़ लिया उत्थे पहुंचे तो सुख मिले कि मिले साडे वास्ते लिखे भी तुसीं उत्थे पहुंचो है। हाँ सहज सिद्धि
त्रै गुणा में सहज न पाई, त्रै गुण परम पुलाए, पढ़िए गुणिया कथे जो मुंडो कुथे जाए, चौथे पद में सहज गुण पले पाए। हाँ जिनकी ताती से न जानी मारा हों। सोचो जो मारे साधा हाल है, मन के पिछे लगे हैं, काल ने फेल ही ऐसा पाया, बस पूछो ना देख लो। हाँ लड़का पैदा हो गया, खुशियां मनाता पाया, मर गया बस शादी होंगी है, खूब बाजे बाजे पैने, लड़का मर गया बस है आ हाल साधा है, है? सब होश नहीं किसी ने। हाँ हाँ जी आए। हाँ खालक था हो पुल्ला मूठा दुनिया खूब आ गई, बल्ला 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 पी पिटता है, डाका पै गए चोरी होगी तो बस हाय पिटता पिटता है। हाँ दुनिया खेल बुरा रुख तूठा सिदत सबूरी संत न मिले सिदत सबूरी संत न मिले सब जाके संतन सब जाके होश आती है, सत्संगत मेल मतबुद पाई हम छुटे ममता जाल, हर नाम हर मीठ लगाना गुर की शब्द निहाल, उन्हें सब जाके पता लगता है ये देश साडे देश नहीं, कमर साडे कमां ने, यार दोस्त साडे नहीं, मां बाप भैन भाई सब लेने देने संबंध भी साडे नहीं, ये तन भी साडा नहीं, फिर कहना मेरा एक सतगुरु है, लेने देने संबंध है, माए गई तो चल गई, आ गई तो आ गई, कोई नहीं, सिद्ध सूर्य सब शांति न रहा है, फिर होश आती है। हाँ आए हैं फिर जी जपदा क्या थोड़ा है, मेरे माधव जी सत्संग मिले सतरिया, गुरु प्रसाद परम पद पाया सुखे का ठरिया, खड़ सतरा अपने बाहर है, उन्हें पानी नहीं मिलता, जो पानी मिलने लग जाए छोटे आते ना पत्ते निकल आते हैं, फल फूल लगे आते हैं, इस तरह आत्मा खड़ सुखोई पई है, इन प्रेम की खुराक मिलने लग जाती है, नाम की खुराक मिलने लग जाती है, उन्हें सब जाके ये भी फुटी आती है, ये अंदर शांति आने लग जाती है, काम क्रोधी आदमी बुझने लग जाती है, उदयशील शिव संतोष तीरज विवेक दीनता गरीबी आने लग जाती है, ये गुण आने लग जाते हैं, हूँ सड़ता पे है काम क्रोधी आदमी च, फिर शांति आ जाती है। हाँ हाँ ये फल फूल लगे आते ने, हाँ अमृत नजदीक पहुंच जाती है। हाँ जी सबूरी है, हाँ सिदक Yeah.
ਸਾਧਨ ਤਰੀਕੇ ਨਾਲ ਜਪੇ ਜਿਹਨੂੰ ਨਾਮ ਦੇ ਜਾਂਦੇ ਨੇ ਉਹ ਜ਼ਰੂਰ ਸੰਭਾਲ ਹੁੰਦੀ ਹੈ। ਉਹ ਨਾਂ ਲੱਗਾ ਮਹਿਕਮੇ ਚ ਆ ਜਾਂਦਾ। ਦੋ ਲਫ਼ਜ਼ ਤਾਂ ਰੇਖੇ ਦੱਸ ਦਿੰਦਾ, ਲਫ਼ਜ਼ਾਂ 'ਤੇ ਨਹੀਂ ਹੈ। ਇਹ ਫਕੀਰ ਦੀ ਅਥਾਰਟੀ 'ਤੇ ਹੈ। ਅਗਰ ਮਾਲਕ ਦਰਗਾਹ 'ਚ ਅਥਾਰਟੀ ਹੈ ਉਹ ਤਾਂ ਦੱਸੇ ਲਫ਼ਜ਼ ਕੰਮ ਕਰਦਾ, ਬਾਕੀ ਲਫ਼ਜ਼ ਬਦਲਦੇ ਰਹਿਣ ਬਦਲਦੇ ਰਹਿਣ। ਕਿੰਨੇ ਇੱਕ 'ਚ ਪੈ ਗਏ ਨੇ, ਦੋ ਕਿੰਨੇ, ਚਾਰ ਕਿੰਨੇ, ਪੰਜ ਕਿੰਨੇ, ਲਫ਼ਜ਼ਾਂ 'ਤੇ ਨਹੀਂ। ਡਾਕੂ ਜਾਂਦੇ ਪਏ ਨੇ, ਅਸੀਂ ਖੜੇ ਹਾਂ, ਪੁਲਿਸ ਖੜੀ ਹੈ। ਅਸੀਂ ਸਿਪਾਹੀਆਂ ਨੂੰ ਕਹੀਏ ਗੋਲੀ ਚਲਾਓ, ਸਾਡੇ ਕਹਿੰਦੇ ਚਲਾਉਣਗੇ? ਜਿੱਥਾਂ ਨਰਕ ਹੈ, ਲਫ਼ਜ਼ ਤਾਂ ਉਹੀ ਹੈ। ਇਹ ਅਥਾਰਟੀ 'ਤੇ ਹੈ, ਮੌਕੇ ਸਿਰ ਜਿਹੜਾ ਫਾਇਦਾ ਉਠਾ ਕੇ ਉਠਾ ਕੇ ਬਾਅਦ ਵਿੱਚ ਕੌਮ ਬਣ ਜਾਂਦੇ ਨੇ ਬਸ। ਇਸੇ ਤਰ੍ਹਾਂ ਹੀ ਹਾਂ ਹੁੰਦੀ ਆਈ ਹੈ। ਫਿਰ ਗੱਡੀਆਂ ਨੇ ਗੱਡੀਆਂ ਚੱਲਦੀਆਂ ਰਹਿੰਦੀਆਂ ਨੇ। ਹਾਂਜੀ ਹਾਂ, ਪੁਰਾਣੀ ਭਗਤੀ ਹੁੰਦੀ ਹੈ, ਉਹ ਜਲਦੀ ਕਰ ਜਾਂਦੇ, ਦੂਜੇ ਦਿਨ ਕਈ ਕਈ ਜਨਮ ਲੱਗ ਜਾਂਦੇ। ਤਾਂ ਹੀ ਉਹਨਾਂ ਲਿਖਿਆ, ਪੂਰੇ ਜਹਾਂ ਤੇਰੇ ਸਿਰ ਅਬ ਤੋਂ ਮਿਟੇ ਨਾ ਜਾਈ, ਤੇਰੇ ਦੁਆਰੇ ਤੁਹਾਨੂੰ ਸਹਿਜ ਕੀ ਮਾਥੇ ਮੇਰੇ ਦਗਾਈ। ਤੁਸੀਂ ਸਾਨੂੰ ਲਿਖਿਆ, ਮੈਂ ਤੇਰਾ ਆਪਣਾ ਸੇਵਕ ਹਾਂ ਤਾਂ ਜਲਦੀ ਫਾਇਦਾ ਉਠਾਇਆ। ਸਾਡੇ ਸਮਝਾਉਣ ਵਾਸਤੇ ਉਹ ਤਾਂ ਆਇਆ ਹੀ ਸਤਿਗੁਰ ਸੀ। ਜਲਦੀ ਦਾ ਕੰਮ ਨਹੀਂ। ਹਾਂ ਹਾਂ ਠੀਕ ਗਿਆ ਨਾ? ਹਾਂ, ਚਿਹਰਾ ਟਿੱਟੀ ਖਾ ਕੇ ਨਿਕਲਿਆ, ਬਸ ਇਹ ਨਿਸ਼ਾਨੀ ਹੈ। ਇਹ ਸੰਭਾਲ ਨਹੀਂ ਤਾਂ ਟੈਨਸ਼ਨ ਦੂਰ। ਦੇਖੋ ਕੋਈ ਖੁਸ਼ੀ ਦੀ ਗੱਲ ਆ ਜਾਏ ਚਿਹਰਾ ਖਿਲ ਜਾਂਦਾ, ਜੇ ਗਮੀ ਦੀ ਆਵੇ ਚਿਹਰਾ ਮੁਰਝਾ ਜਾਂਦਾ, ਜੇ ਜਮਦੂਤ ਆਉਂਦਾ ਟੱਟੀ ਪਿਸ਼ਾਬ ਨਿਕਲ ਜਾਂਦਾ, ਚਿਹਰਾ ਕਾਲਾ ਪੜ ਜਾਂਦਾ ਜਿਸਮਰ। ਦੇਖੋ ਜਦੋਂ ਸੰਭਾਲ ਹੁੰਦੀ ਹੈ ਤੇ ਫਿਰ ਉਹਦੇ ਅੰਦਰ ਖੁਸ਼ੀ ਹੁੰਦੀ ਹੈ। ਸੋਚੋ ਉਹ ਕਿਸੇ ਨਾਲ ਮੋਹ ਨਹੀਂ ਰਹਿੰਦਾ, ਸਭ ਨੂੰ ਪਰੇ ਕਰ ਦੇ, ਮੈਂ ਚੱਲਣ ਨੂੰ ਤਿਆਰ ਹੈ। ਇਹ ਨਿਸ਼ਾਨੀ ਹੈ, ਜਿਹਨਾਂ ਸਭ ਕੁਛ ਚਿਤ ਲਾਇਆ ਸੋ ਖਾਲੀ ਕੋਈ ਨਾ, ਤੇ ਜਮ ਕੀ ਤਰ੍ਹਾਂ ਨਾ ਹੋਵੇ ਨਾ ਦੁੱਖ ਸਾਏ। ਇਹ ਅੰਦਰ ਵਾਲੇ ਸਤਿਗੁਰੂ ਦੀ ਗੱਲ ਹੈ। ਪੜ੍ਹਤਾ ਬਾਈ ਜੇ ਕੋਈ ਕਰਮ ਹੋ ਸਤਿਗੁਰ ਪਹਿਲਾਂ ਕਟਵਾ ਲਓ, ਮੌਕੇ ਸਿਰ ਆਰਾਮ ਹੋ, ਉਹਦੇ ਚਿਹਰੇ 'ਤੇ ਖੁਸ਼ੀ ਹੋ, ਚਿਹਰੇ ਹੀ ਬਦਲ ਜਾਓ। ਬਲਕਿ ਬੁੱਢਿਆਂ ਨੇ ਦੇਖਿਆ, ਚਿੜੀਆਂ ਹੁੰਦੀਆਂ ਨਾ ਬੁੱਢਿਆਂ ਦੇ ਬੁਢਾਪੇ ਦੀਆਂ, ਉਹ ਵੀ ਐਨ ਸਾਫ਼ ਹੋ ਜਾਂਦੇ। ਹਾਂ ਹਾਂ ਹਾਂ, ਇਹਦਾ ਪਿਓ ਗਿਆ, ਇਹਨਾਂ ਨੇ ਚਾਰ ਦਿਨ ਰੱਖ ਲਿਆ, ਉਹਨੂੰ ਅੱਠ ਦਿਨ ਰੱਖ ਲਿਆ ਇਹਨਾਂ ਨੇ, ਬੋਲੋ ਉਹਨਾਂ ਨੂੰ ਉਹਨਾਂ ਦੀ ਮੌਤ ਦਾ ਪਹਿਲਾਂ ਤੋਂ ਹੀ ਪਤਾ ਲੱਗ ਜਾਂਦਾ ਹੈ। ਉਹ ਆਪਣੇ ਪ੍ਰੀਤਮ ਦੇ ਸਾਹਮਣੇ ਇੱਕ ਮਿੱਠੀ ਮੌਤ ਮਰਦੇ ਹਨ। ਮੁਰਸ਼ਦ ਉਹਨਾਂ ਦੀ ਅੰਦਰੂਨੀ ਅੱਖ ਖੋਲ ਦਿੰਦਾ ਹੈ ਅਤੇ ਮੁਰਸ਼ਦ ਤੋਂ ਹੀਣ ਪੁਰਸ਼ ਅੰਧੇਰੇ ਵਿੱਚ ਮਰਦੇ ਹਨ। ਆਰਫ ਯਾਨੀ ਗੁਰਮੁਖ ਮਰਕਰ ਆਪਣੇ ਸੱਚੇ ਮਾਲਕ ਵੱਲ ਚੱਲ ਪੈਂਦੇ ਹਨ ਅਤੇ ਬਿਨਾਂ ਮੁਰਸ਼ਦ ਵਾਲੇ ਲੋਕਾਂ ਦੀ ਜਾਨ ਖੁਆਰ ਹੋ ਕਰ ਬੇਖਬਰੀ ਨਾਲ ਨਿਕਲਦੀ ਹੈ। ਜਦ ਉਹ ਚੋਲਾ ਛੱਡਦੇ ਹਨ ਤਾਂ ਸਤਿਗੁਰ ਉਹਨਾਂ ਦੇ ਸਾਹਮਣੇ ਹੁੰਦਾ ਹੈ। ਉਹਨਾਂ ਨੂੰ ਉਸ ਵੇਲੇ ਇੰਨੀ ਖੁਸ਼ੀ ਹੁੰਦੀ ਹੈ ਕਿ ਆਪਣੀ ਸ਼ਾਦੀ ਦੇ ਮੌਕੇ ਤੇ ਵੀ ਨਹੀਂ ਹੋਈ ਹੋਵੇਗੀ। ਉਹਨਾਂ ਦਾ ਸਭ ਪਾਸਿਓਂ ਮੋਹ ਟੁੱਟ ਜਾਂਦਾ ਹੈ। ਮਾਂ ਆਪਣੇ ਛੋਟੇ ਬੱਚੇ ਦਾ ਵੀ ਮੂੰਹ ਦੇਖਣਾ ਨਹੀਂ ਚਾਹੁੰਦੀ। ਉਸ ਦੇ ਦਿਲ ਵਿੱਚ ਕੋਈ ਡਰ ਜਾਂ ਚਿੰਤਾ ਫਿਕਰ ਨਹੀਂ ਹੁੰਦਾ। ਉਸ ਨੂੰ ਘਰਬਾਰ ਛੱਡਣ ਦਾ ਕੋਈ ਰੰਜ ਨਹੀਂ ਹੁੰਦਾ, ਨਾ ਹੀ ਆਮ ਜੀਵਾਂ ਵਾਂਗ ਉਸ ਦੀਆਂ ਅੱਖਾਂ 'ਚੋਂ ਹੰਝੂ ਨਿਕਲਦੇ ਹਨ, ਨਾ ਮਲਮੂਤਰ ਨਿਕਲਦਾ ਹੈ, ਨਾ ਹੀ ਉਹਦੇ ਚਿਹਰੇ 'ਤੇ ਕਿਸੇ ਕਿਸਮ ਦਾ ਮਲਾਲ ਹੁੰਦਾ ਹੈ ਅਤੇ ਨਾ ਕਾਲੇ ਪੈਂਦੇ ਹਨ। ਸਗੋਂ ਪਹਿਲਾਂ ਨਾਲੋਂ ਚੰਗੇ ਅਤੇ ਰੋਸ਼ਨ ਹੁੰਦੇ ਹਨ। ਨਾ ਹੀ ਉਹਨਾਂ ਦਾ ਜਿਸਮ ਜਲਦੀ ਅਕੜਦਾ ਹੈ। ਕਾਲ ਅਤੇ ਉਸਦੇ ਜਮਦੂਤ ਉਸਦੇ ਨੇੜੇ ਨਹੀਂ ਆਉਂਦੇ। ਸਗੋਂ ਜੇ ਆ ਜਾਣ ਤਾਂ ਉਹਨਾਂ ਜੀਵਾਂ ਵਿੱਚ ਇੰਨੀ ਤਾਕਤ ਆ ਜਾਂਦੀ ਹੈ ਕਿ ਦੜਕਾ ਮਾਰ ਕਰ ਜਮਦੂਤਾਂ ਨੂੰ ਭਜਾ ਦਿੰਦੇ ਹਨ। ਬੋਲੋ ਫਿਰ, ਤਾਕਤ ਹੈ
ਪ੍ਰਭ ਕਿਸੇ ਨੂੰ ਦੂਜੇ ਮੱਸੇ ਪ੍ਰਭ ਕਿਸੇ ਨੂੰ ਕਾਲ ਪਰ ਪੜ੍ਹਦੇ ਹਾਂ। ਹਾਂ ਹਾਂਜੀ ਤੁਲਸੀ ਸਾਹਿਬ ਲਿਖਦੇ ਹਨ, ਜੋ ਕੋਈ ਸੰਤ ਸ਼ਰਨ ਕੇ ਦਾਗੀ ਤਿੰਨ ਤੇ ਕਾਲ ਦੂਰ ਹੋਏ ਭਾਗੀ, ਜਮਕੀ ਜਾਲ ਨਿਕਟ ਨਹੀਂ ਆਵੇ ਮਾਰਗ ਛਾੜ ਅਲਗ ਹੋ ਜਾਵੇ। ਇਹੀ ਗੁਰੂ ਅਮਰਦਾਸ ਜੀ ਫਰਮਾਉਂਦੇ ਹਨ ਕਿ ਜੋ ਲੋਕ ਸਤਿਗੁਰ ਦੀ ਭਗਤੀ ਵਿੱਚ ਲੱਗੇ ਹੋਏ ਹਨ ਉਹਨਾਂ ਦੇ ਕੋਲ ਜਮਦੂਤ ਨਹੀਂ ਆਉਂਦੇ ਅਤੇ ਨਾ ਹੀ ਉਹਨਾਂ ਨੂੰ ਧਰਮਰਾਜ ਦੇ ਕੋਲ ਜਾਣਾ ਪੈਂਦਾ ਹੈ। ਜਿਨ੍ਹਾਂ ਸਤਿਗੁਰ ਸਿਉਂ ਚਿੱਤ ਲਾਇਆ ਸੋ ਖਾਲੀ ਕੋਈ ਨਾ ਹੈ, ਤਿੰਨ ਜਮਕੀ ਤਲਬ ਨੇ ਹੋਵੇ ਨਾ ਉਹ ਦੁੱਖ ਸਹਾਏ। ਫਿਰ ਫਰਮਾਉਂਦੇ ਹਨ ਕਿ ਜਿੱਥੇ ਪਾਪੀ ਪੁਰਸ਼ਾਂ ਨੂੰ ਕਾਲ ਮਧਾਨੀਆਂ ਨਾਲ ਦੂਧ ਵਾਂਗ ਰਿੜਕਦਾ ਹੈ, ਉੱਥੇ ਸੰਤਾਂ ਦੇ ਚਿਤਾਏ ਹੋਏ ਜੀਵਾਂ ਨੂੰ ਜਿਹੜੇ ਨਾਮ ਪ੍ਰਗਟ ਕਰ ਲੈਂਦੇ ਹਨ ਜਾਂ ਪ੍ਰਗਟ ਕਰਨ ਦਾ ਯਤਨ ਕਰਦੇ ਹਨ, ਧਰਮ ਰਾਏ ਉਹਨਾਂ ਦਾ ਸਵਾਗਤ ਕਰਦਾ ਹੈ ਅਤੇ ਉਹਨਾਂ ਨੂੰ ਨਮਸਕਾਰ ਕਰਦਾ ਹੈ। ਨਮਸਕਾਰ ਕਰਦਾ ਹੈ। ਹਾਂ ਹਾਂ ਪਾਪੀ ਕਰਮ ਕਮਾਉਂਦੇ ਕਰਦੇ ਹਾਏ ਹਾਏ, ਨਾਨਕ ਜਿਉਂ ਮਥਨ ਮਦਾਨੀਆਂ ਤਿਉਂ ਮਥੇ ਧਰਮ ਰਾਏ। ਨਾਮ ਧਿਆਨ ਸਾਜਨਾ ਜਨਮ ਪਦਾਰਥ ਜੀਤ, ਨਾਨਕ ਧਰਮ ਐਸੇ ਚਵੈ ਕਿਤੋਂ ਭਵਨ ਪੁਨੀਤ। ਜੇ ਕਿਸੇ ਅਜਿਹੇ ਸਤਸੰਗੀ ਦਾ ਕੋਈ ਕਰਮ ਬਾਕੀ ਰਹਿੰਦਾ ਹੋਵੇ ਤਾਂ ਮੌਤ ਤੋਂ ਪਹਿਲਾਂ ਸਤਿਗੁਰ ਉਸ ਕਰਮ ਦੇ ਬਦਲੇ ਦੁੱਖ ਦੇ ਲੈਂਦਾ ਹੈ, ਪਰ ਮੌਤ ਦੇ ਸਮੇਂ ਜੀਵ ਖੁਸ਼ੀ ਖੁਸ਼ੀ ਜਾਂਦਾ ਹੈ। ਬਸ ਇਹ ਨਿਸ਼ਾਨੀ ਹੈ, ਹੋਰ ਕੋਈ ਨਿਸ਼ਾਨੀ ਫਕੀਰ ਦੀ? ਹਾਂ ਮਿਹਨਤੀ ਹੈ ਨਿਸ਼ਾਨੀ। ਹਾਂ ਬੋਲ ਹਰੇਕ ਦਾ ਤੁਸੀਂ ਦੱਸੀ ਜਾਓ। ਰਾਮ ਰਾਮ ਹੀ ਕਰਨਾ ਅਗਲਾ ਕਹਿੰਦਾ ਹੈ। ਹਾਂ ਜਿਹਨੂੰ ਬਖਸ਼ੇ ਪਏ। ਹਾਂਜੀ ਮਿਹਰ ਕਰੇ ਤਾਂ ਖਸਮ ਆਈ ਸੰਤਾਂ ਸੰਗਤ ਨਰਕ ਨਾ ਪਾਈ, ਸੰਤਾਂ ਸੰਗਤ ਨਰਕ ਨਾ ਪਾਈ, ਮਿਹਰ ਕਰੇ ਤਾਂ ਖਸਮ ਖੇਲ ਕਰੇ ਸਭ ਆਪੇ, ਮੋਲਾ ਖੇਲ ਕਰੇ ਸਭ ਆਪੇ, ਇੱਕ ਕਾਠ ਇੱਕ ਲਹਿਰ ਆਪੇ, ਸਾਰੇ ਆਪਾਂ ਕੱਢਣ ਕਰੇ ਤਾਂ ਖਸਮ ਤੇ ਆ।